प्राइम टाइम दे विच साढ़े सारे दर्शकों का जी आया, मैं हां नवनीत सिंह वधवा। आप नू बागियां तो आस, आम आदमी पार्टी नू लग रहा है कि जिहड़े बागी होए सी, है कुछ तस्वीरां उन्हां चों इक हैगी, होर कुछ सुखपाल खहरा दे नाल एमएलए टुट के गए। कल दरअसल दिल्ली दे विच इक मंथन होया आम आदमी पार्टी का, जो नतीजे लोकसभा चोणां दे आए ने, कल्ली संगरूर सीट नू छड्ड के 12 सीटां ते आम आदमी पार्टी की जमानत जब्त हुई, कुछां ते होर पार्टियां दी भी हुई, पर इन्नी वड्डी हार दे पिछे दी वजह आखिरकार की रही? एदे ते कल दिल्ली विच अरविंद केजरीवाल दे घरे मंथन किया गया कि वजह की रही। सारिया वजावां ते चर्चा हुई कि रीजनस की कुछ रहे जिन्हां करके हार हुई। एक रीजन जिहड़ा निकलिया उस तो बाद फैसला लिया गया कि वह लोग जिहड़े पार्टी नूं छड्ड गए ने या जे नहीं भी छड्डे नाराज़ चल रहे ने, वह MLA जिन्हां दे दूजे पासे जाण करके विरोधी धिर दा अहुदा, या कहीए कि विधानसभा दे विच जिहड़ी एक पोजिशन विरोधी धिर की है वो जा सकती है, जिसनों लैके हुण कवायत शुरू हुई है कि घट्टो घट पंजाब विधानसभा दे विच आम आदमी पार्टी मुख विरोधी धिर की भूमिका उन्हें बहुत चंगे तरीके निभाए और वो मेनटेन रखे, तो जिहड़े बागी ने उन्होंने मनाउण दा सिलसिला शुरू हो गया। कल मीटिंग दे विच गल निकल के सामने आई, जिस तों बाद हरपाल सिंह चीमा ने कहा कि गलबात जिहड़ी पंजाब की कोर कमेटी वह सारयां दे नाल कर रही है, पर सुखपाल खहरा दे नाल कोई गलबात कोई चर्चा नहीं हो रही, कि सुखपाल खहरा तो बिना बाकी जिहड़े MLA ने वो आम आदमी पार्टी के नाल वापस आणगे जां नहीं, जो कांग्रेस चले गए ने उन्हां दी सिचुएशन की कुछ है। सो इन्हां सारे मसलों पर कल चर्चा हुई, पर की यह मन्या जाए कि आम आदमी पार्टी नूं उन्हां दे बागियां दा साथ मिलेगा, कि आप नूं अपने बागियां तो किसी तरह की कोई आस है? अज असीं इसे मसले पर चर्चा करांगे, पर कुछ सवाल ने, एक बार उन्हां सवालों पर नज़र पाने कि बागियां नूं मनाउणा काम आएगा आम आदमी पार्टी दे लई, क्योंकि जो हालात होए ने, जो वोट शेयर लगातार डाउन गया, जो नतीजे ने वो किन्ने कु बेहतर होणगे, वो एक वड्डा सवाल है कि रुस्से होए मुड़ आप दा साथ देणगे, जो लोग रुस के जा चुके ने कि वो बनिया जाए कि मुड़ तो आम आदमी पार्टी दे नाल खड़नगे कि साथ देणगे, क्यों खहरा नूं पार्टी दी कोरी ना है? जदों सवाल बागियां नूं लैके कीता जांदा और सवाल खहरा नूं लैके, तो कोरी ना आंदी है। दूजियां दे सहारे आखिरकार किन्नी कामयाब होएगी आम आदमी पार्टी, है उस तो भी वड्डा सवाल है कि दूजियां दे सहारे, दूजे हो जिहड़े हुण अपणे नहीं रह गए, जिन्हां नूं वापस अपने विच रलाउण दी, कहीए कि नाल लैके आउण दी कोशिश हो रही है, उहनां दे सहारे किन्नी कामयाब होएगी आम आदमी पार्टी, इह वी इक वड्डा सवाल है। पर उस तों वड्डा सवाल सुखपाल खहरा नूं लैके भी है कि जदों सुखपाल खहरा नूं लैके सवाल किया जाता है तो फिर कोरी ना आम आदमी पार्टी वल्लों क्यों हुंदी है, उसके पिछे दी वजह आखिरकार की है? कि यह मन्निया जाए कि आम आदमी पार्टी का जिहड़ा ग्राफ 25 तो 24 24 तो 59% ते आके टिक गया है, वो वापस उसे मोड़ ते आएगा, या समय इन्ना लंबा हो गया है कि यह फासला अपने जिहड़े रुस्से हुए ने या बागी असीं कह लईए बागियां ते मुख धारा दे विच की फासला इन्ना वड्डा हो गया है कि वह दूर होएगा जां नहीं होएगा, यह भी एक वड्डा सवाल है। सो बिल्कुल है कुछ सवाल ने जिन्हों पर असी चर्चा करांगे। दो खास मेहमान इस वेल स्टूडियो मेरे नाल मौजूद ने, गोविंदर मित्तल जी आम आदमी पार्टी तो, शिविंदर सिंह जी सीनियर पत्रकार साडे नाल ने, दोवां दा जी आया। कुछ होर मेहमान भी थोड़ी देर तक जुड़नगे, पर उस तो पहला गोविंदर जी, कल फैसला वड्डा ले लिया गया कि भाई ठीक है बागियां नूं मनावांगे, पर बागी मनणगे जां नहीं, सब तो वड्डा सवाल है। जो हालात ने, ट्वीट करके अहुदियां तो हटाया जाता है, पार्टी तो इस्तीफा MLA दे जाते हैं, दूजिया पार्टियां शामिल हो जाते हैं, अजे ये कुछ तो वजह होएगी जो उन्होंने इन्ने वे एक्शन ले, उन्होंने इन्ने वे फैसले ले, हुण तुसीं कहो कि जी साडी सिचुएशन ठीक नहीं हैगी, असीं उन्हां नूं वापस ले आने आ, पर एक बार उन्हां नूं भी पुछो कि वो वापस आना चाहते भी ने जां नहीं आना चाहते। देखो नवनीत जी, गल यह है जिहड़ी तुसीं गल कर रहे हो राजनीति है, राजनीति दे विच पहली गल तां यह है कि किसी नाल कोई परसनल लैवल ते कोई मतभेद नहीं होंदे, जो भी इशूज निकल के आउंदे ने तां उह राजनीतिक पद्धर ते होंदे ने, उह सियासी होंदे ने, ठीक है, हरेक दे अपने सियासी हित होंदे आ। दूजी गल, राजनीति दे विच कदे भी गलबात बंद नहीं होंदी, राजनीति दे विच हमेशा गलबात चलदी रहिंदी है, चाहे उह पॉजिटिव एंगल तों चले चाहे उह नैगेटिव एंगल तों चले। इसे तरह साडे MLAs दी आ, साडे MLAs नाल भी साडी गलबात कदे बंद नहीं होई, साडे चाहे उह उधरों इनिशिएटिव लिया जांदा होवे, कदे चाहे साडे वल्लों इनिशिएटिव लिया जांदा होवे। जिस तरह कि हुण जितन तों बाद सीगा मान साहब, भगवंत मान जी ने कॉल की, कंवर संधु साहब नूं भगवंत मान जी ने कॉल की, सरदार सुखपाल सिंह खहरा नूं, हालांकि कटसी काल फिर ना क्यों कर दी है पार्टी जदों सुखपाल खहरा दा नाम आंदा है? नहीं नहीं, देखो मैं गल वो नहीं है, गल शिष्टाचार दी है, गल शिष्टाचार के तौर पर
ਕਾਲ ਕੀਤੀ ਗਈ। ਪਰ ਉਹਨਾਂ ਨੇ ਕੀ ਕੀਤਾ ਸ਼ਿਸ਼ਟਾਚਾਰ ਦਾ ਉਲਟਾ, ਉਹਨਾਂ ਨੇ ਕਹਿ ਕੇ ਲਗਾਮ ਲਗਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਪਹਿਲਾਂ ਮਾਨ ਸਾਹਿਬ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਪਏਗਾ, ਪਹਿਲਾਂ ਹਰਪਾਲ ਚੀਮਾ ਜੀ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਪਏਗਾ। ਇਹ ਸ਼ਰਤਾਂ ਦੇਖੋ, ਅਗਰ ਅਸੀਂ ਅੱਜ ਪੰਜਾਬ ਦਾ ਭਲਾ ਚਾਹੁੰਦੇ ਹਾਂ, ਅੱਜ ਪੰਜਾਬ ਬਲਦੀ ਦੇ ਬੂਥੇ 'ਤੇ ਖੜਾ, ਪੰਜਾਬ ਦੇ ਵਿੱਚ ਕਿਸਾਨ ਖੁਦਕੁਸ਼ੀਆਂ ਦਾ ਦੌਰ ਲਗਾਤਾਰ ਜਾਰੀ ਹੈ, ਪੰਜਾਬ ਦੇ ਵਿੱਚ ਬੇਰੁਜ਼ਗਾਰ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ, ਪੰਜਾਬ ਦੇ ਵਿੱਚ ਟੀਚਰ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ, ਪੰਜਾਬ ਦੇ ਵਿੱਚ ਨਸ਼ਿਆਂ ਦਾ ਮਾਮਲਾ ਜਿਉਂਦਾ ਤਿਉਂਦਾ, ਪੰਜਾਬ ਦੇ ਵਿੱਚ ਪਾਣੀ ਦੀ ਸਮੱਸਿਆ ਡੇ ਬਾਏ ਡੇ ਵੱਧ ਜਾਂਦੀ ਹੈ, ਪੰਜਾਬ ਦੇ ਵਿੱਚ ਮਹਿੰਗਾਈ, ਬਿਜਲੀ ਦਰਾਂ ਵੱਧ ਰਹੀਆਂ ਨੇ, ਹੋਰ ਮਹਿੰਗਾਈ ਵੱਧ ਰਹੀ ਹੈ। ਅਗਰ ਇਹਨਾਂ ਸਾਰੇ ਮਸਲਿਆਂ ਨੂੰ ਲੈ ਕੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ, ਪੰਜਾਬ ਦੀ ਕਿਸਾਨੀ ਨੂੰ ਬਚਾਉਣਾ, ਤਾਂ ਉੱਥੇ ਕੋਈ ਸਾਨੂੰ ਸ਼ਰਤ ਮਿਥਣ ਦੀ ਲੋੜ ਨਹੀਂ ਹੈ। ਅਗਰ ਅਸੀਂ ਆਪਣੇ ਆਪ ਨੂੰ ਪੰਜਾਬ ਹਤੈਸ਼ੀ ਦੱਸਦੇ ਹਾਂ, ਅਗਰ ਅਸੀਂ ਆਪਣੇ ਆਪ ਨੂੰ ਪੰਜਾਬ ਪੰਜਾਬੀ ਅਤੇ ਪੰਜਾਬੀ ਦੇ ਰਾਖੇ ਦੱਸਦੇ ਹਾਂ, ਤਾਂ ਸਾਨੂੰ ਬਿਨਾਂ ਸ਼ਰਤ ਆਉਣਾ ਚਾਹੀਦਾ, ਅਸੀਂ ਹਰ ਉਸ ਬੰਦੇ ਦਾ ਵੈਲਕਮ ਕਰਦੇ ਹਾਂ ਜਿਹੜਾ ਪੰਜਾਬ ਅਤੇ ਪੰਜਾਬੀ ਦਾ ਠੀਕ ਹੈ। ਜੇ ਉਹ ਆ ਵੀ ਜਾਂਦੇ ਨੇ, ਕੀ ਇਹ ਮੰਨਿਆ ਜਾਏ ਕਿ ਦਿੱਲੀ ਤੋਂ ਫਿਰ ਅਜਿਹੇ ਫਰਮਾਨ ਨਹੀਂ ਆਣਗੇ, ਜਿਸ ਕਰਕੇ ਲੱਗਦਾ ਕਿ ਸ਼ਾਇਦ ਪਾਰਟੀ ਨੂੰ ਐਤਕੀ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਜੇ ਕਿਸੇ ਪਾਰਟੀ ਨੂੰ ਹੋਇਆ ਤਾਂ ਉਹ ਆਮ ਆਦਮੀ ਪਾਰਟੀ ਨੂੰ ਹੋਇਆ। ਮੈਨੂੰ ਇੱਕ ਗੱਲ ਨਹੀਂ ਨਿਮਦੀ ਜੀ ਸਮਝ ਆਉਂਦੀ ਕਿ ਅਗਰ ਕੋਈ ਵੀ ਨੈਸ਼ਨਲ ਪਾਰਟੀ ਹੈ ਜਾਂ ਕੋਈ ਵੀ ਅਗਰ ਜਿਹੜੀ ਪਾਰਟੀ ਦੀ ਸੈਂਟਰਲ ਲੀਡਰਸ਼ਿਪ ਹੈ ਉਹ ਦਿੱਲੀ ਦੇ ਉੱਪਰੋਂ ਡਿਸੀਜਨ, ਸਾਡੀ ਪਹਿਲੀ ਗੱਲ ਤਾਂ ਪੰਜਾਬ ਦੀ ਕੋਰ ਕਮੇਟੀ ਬਣ ਚੁੱਕੀ ਹੈ, ਜਿਸ ਤਰ੍ਹਾਂ ਹੁਣ 2019 ਦੀਆਂ ਲੋਕ ਸਭਾ ਟਿਕਟਾਂ ਦੀ ਵੰਡ ਹੋਈ ਹੈ ਪੰਜਾਬ ਦੀ ਕੋਰ ਕਮੇਟੀ ਨੇ ਵੰਡ ਕੀਤੀ ਹੈ, ਹੋਰ ਵੀ ਜੋ ਪੋਲੀਟੀਕਲ ਡਿਸੀਜਨ ਇੱਥੇ ਲਏ ਜਾਂਦੇ ਨੇ ਸਾਡੀ ਹਾਈਐਸਟ ਬਾਡੀ ਹੈ ਪੰਜਾਬ ਦੀ ਕੋਰ ਕਮੇਟੀ। ਪਰ ਅਗਰ ਕੋਈ ਇਹੋ ਜਿਹਾ ਡਿਸੀਜਨ ਆਉਂਦਾ ਜੋ ਅਰਵਿੰਦ ਕੇਜਰੀਵਾਲ ਜੀ ਜਾਂ ਉੱਥੋਂ ਦੀ ਪੀਐਸਸੀ ਤੈਅ ਕਰਦੀ ਹੈ, ਮੈਨੂੰ ਹੁਣ ਤੱਕ 2014 ਦੇ ਵਿੱਚ ਮੇਰੀ ਗੱਲ 2014 ਤੋਂ ਲੈ ਕੇ ਹੁਣ ਤੱਕ ਪਾਰਟੀ ਪੰਜਾਬ ਦੇ ਵਿੱਚ ਅਗਰ ਚੱਲ ਰਹੀ ਹੈ ਤਾਂ ਅਜਿਹਾ ਕਿਹੜਾ ਡਿਸੀਜਨ ਸੀ ਜੋ ਪੰਜਾਬ ਦੇ ਲੋਕਾਂ ਦੇ ਅਗੇਂਸਟ ਗਿਆ, ਜੋ ਦਿੱਲੀ ਦੀ ਲੀਡਰਸ਼ਿਪ ਨੇ ਪੰਜਾਬ ਦੇ ਲੋਕਾਂ ਦੇ ਅਗੇਂਸਟ ਇਹੋ ਜਿਹਾ ਕੋਈ ਡਿਸੀਜਨ ਲਿਆ ਹੋਵੇ? ਤੁਸੀਂ ਵੀ ਜਰਨਲਿਸਟ ਹੋ, ਤੁਸੀਂ ਵੀ ਇੱਕ ਖੋਜੀ ਪੱਤਰਕਾਰ ਦੇ ਤੌਰ ਤੇ ਗਿਣੇ ਜਾਂਦੇ, ਤੁਸੀਂ ਦੱਸ ਦਿਓ ਕਿਹੜਾ ਪੰਜਾਬ ਦੇ ਲੋਕਾਂ ਦੇ ਅਗੇਂਸਟ ਡਿਸੀਜਨ ਗਿਆ ਜਿਹੜਾ ਅਰਵਿੰਦ ਕੇਜਰੀਵਾਲ ਜੀ ਨੇ ਲਿਆ ਹੋਵੇ? ਅਗਰ ਇਹਨਾਂ ਨੂੰ ਕਿਸੇ ਡਿਸੀਜਨ ਮਾਫੀ ਮੰਗੀ, ਉਹ ਕੀ ਸੀਗਾ? ਨਹੀਂ ਮਾਫੀ, ਦੇਖੋ ਮਾਫੀ ਦਾ ਲੋਕਾਂ ਨਾਲ ਸਿੱਧਾ ਸੰਬੰਧ ਕੀ ਸੀ? ਨਹੀਂ, ਲੋਕਾਂ ਨੇ ਵੋਟਾਂ ਤੁਹਾਨੂੰ 2017 ਦੀਆਂ ਵਿਧਾਨ ਸਭਾ ਚੋਣਾਂ 'ਚ ਉਸੇ ਮਸਲੇ ਤੇ ਦਿੱਤੀਆਂ। ਨਹੀਂ ਮਸਲਾ ਸਾਰ ਬਾਤ, ਤੁਸੀਂ ਮਾਫੀ ਮੰਗ ਲਈ, ਬਕਾਇਦਾ ਸਾਡਾ ਮੈਨੀਫੈਸਟੋ ਸੀ, ਇੱਕ ਮਸਲਾ ਨਹੀਂ ਸੀ ਮੈਨੀਫੈਸਟੋ ਦੇ ਵਿੱਚ, ਸਾਰਾ ਸੀ ਪੰਜਾਬ ਨੂੰ ਇੱਕ ਨਵਾਂ ਪੰਜਾਬ ਬਣਾਉਣ ਦਾ ਇੱਕ ਸਾਡੇ ਕੋਲ ਰੋਡ ਮੈਪ ਸੀਗਾ। ਫਿਰ ਤੁਸੀਂ ਕਹਿੰਦੇ ਹੋ ਕਿ ਕਿਹੜਾ ਫੈਸਲਾ ਪੰਜਾਬ ਦੇ ਅਗੇਂਸਟ ਲੈ ਲਿਆ ਕੇਜਰੀਵਾਲ? ਪੰਜਾਬ ਦੇ ਲੋਕਾਂ ਦੇ ਅਗੇਂਸਟ ਅਜਿਹਾ ਕਿਹੜਾ ਫੈਸਲਾ ਲਿਆ ਗਿਆ? ਕਿਹੜਾ ਸੋ ਨਾ, ਦੇਖ ਮਾਫੀ ਕਿਉਂ ਮੰਗੀ? ਨਹੀਂ ਮਾਫੀ ਤਾਂ, ਮਾਫੀ ਦਾ ਮੰਗਣ ਦੇ ਬਾਰੇ ਵਿੱਚ ਕਿੰਨੀ ਵਾਰ ਪਾਰਟੀ ਨੇ ਆਪਣਾ ਸਟੈਂਡ ਕਲੀਅਰ ਕਰਤਾ ਹੈ ਕਿ ਉਹਨਾਂ ਦੇ ਉੱਪਰ ਬਹੁਤ ਸਾਰੇ ਮੁਕੱਦਮੇ ਜਾਰੀ ਸੀਗੇ, ਉਹਨਾਂ ਨੂੰ ਬਿਨਾਂ ਵਜ੍ਹਾ ਹਰਾਸ਼ ਕੀਤਾ ਜਾ ਰਿਹਾ ਸੀ, ਦਿੱਲੀ ਦੇ ਵਿੱਚ ਉਹ ਫੋਕਸ ਨਹੀਂ ਸੀ ਕਰ ਪਾ ਰਹੇ, ਦਿੱਲੀ ਦੇ ਲੋਕਾਂ ਨੇ ਜਦੋਂ ਉਹਨਾਂ ਨੂੰ ਮੁੱਖ ਮੰਤਰੀ ਚੁਣਿਆ ਤਾਂ ਪਹਿਲੀ ਲਾਇਬਿਲਟੀ ਉਹਨਾਂ ਦੀ ਪ੍ਰਾਈਮਰੀ ਬਿਆਨ ਨਹੀਂ ਦੇਣੇ ਚਾਹੀਦੇ ਸੀ? ਨਹੀਂ ਬਿਆਨ ਦਿੱਤੇ ਆ, ਬਿਆਨ ਜਦੋਂ ਪੰਜਾਬ ਵੋਟਾਂ ਲਈ ਦਿੱਤੇ? ਨਹੀਂ ਨਹੀਂ ਵੋਟਾਂ ਲਈ ਨਹੀਂ, ਅੱਜ ਵੀ ਅਸੀਂ ਆਪਣੇ ਸਟੈਂਡ ਤੇ ਕਾਇਮ ਆ, ਪੰਜਾਬ ਦੇ ਵਿੱਚ ਡਰੱਗ ਚੱਲ ਰਿਹਾ, ਪੰਜਾਬ ਦੇ ਵਿੱਚ ਨਸ਼ਾ ਚੱਲ ਰਿਹਾ, ਪੰਜਾਬ ਦੇ ਨਸ਼ੇ ਦੇ ਤਸਕਰ ਕੌਣ ਨੇ ਸਭ ਨੂੰ ਪਤਾ, ED ਦੇ ਨਿਰੰਜਨ ਸਿੰਘ ਦੀ ਟ੍ਰਾਂਸਫਰ ਕੌਣ ਕਰਾ ਰਿਹਾ ਸੀ, ਇਹ ਵੀ ਸਭ ਨੂੰ ਪਤਾ ਹੈ। SIT ਦੇ ਕੰਮ ਦੇ ਵਿੱਚ ਹਰਡਲ ਕੌਣ ਕ੍ਰੀਏਟ ਕਰ ਰਿਹਾ, ਇਹ ਵੀ ਸਭ ਨੂੰ ਪਤਾ, ਹਾਈਕੋਰਟ ਦੇ ਵਿੱਚ ਮੈਟਰ ਪਿਆ, ਇਹ ਵੀ ਸਭ ਨੂੰ ਪਤਾ, ਇਹ ਗੱਲ ਤੋਂ ਅਸੀਂ ਨਹੀਂ ਭੱਜ ਰਹੇ। ਪਰ ਮਸਲਾ ਇਹ ਹੈ ਕਿ ਮੇਰੀ ਗੱਲ ਇਹ ਹੈ ਕਿ ਅਗਰ ਅਸੀਂ ਪੰਜਾਬ ਦੇ ਲੋਕਾਂ ਦਾ ਫਾਇਦਾ ਚਾਹੁੰਦੇ ਹਾਂ ਤਾਂ ਉੱਥੇ ਕੋਈ ਸ਼ਰਤ ਤੈਅ ਨਹੀਂ। ਮੈਂ ਬਾਕੀਆਂ ਕੋਲ ਵੀ ਚੱਲਾਂਗਾ, ਲੇਕਿਨ ਉਸ ਤੋਂ ਪਹਿਲਾਂ ਇੱਕ ਰਿਐਕਸ਼ਨ ਹੋਰ ਤੁਹਾਡੇ ਕੋਲ ਲਵਾਂਗਾ। ਜਿਹੜੇ ਦੋ MLA ਕਾਂਗਰਸ ਪਾਰਟੀ ਵਿੱਚ ਗਏ ਨੇ, ਇਲਜ਼ਾਮ ਲਾਏ ਗਏ ਕਿ ਖਰੀਦੇ ਗਏ, ਪੈਸੇ ਦਿੱਤੇ ਗਏ, ਮਾਨ ਸਾਹਿਬ ਨੇ ਉਸੇ ਰਾਤੀ ਪ੍ਰੈਸ ਕਾਨਫਰੰਸ ਕੀਤੀ ਸੰਗਰੂਰ ਵਿਖੇ, ਉਹਨਾਂ ਨੇ ਕਿਹਾ ਕਿ ਮੇਰੇ ਕੋਲ ਸਬੂਤ ਵੀ ਹੈਗੇ। ਲੱਗਦਾ ਕਿ ਜਦੋਂ ਇੰਨੀ ਵੱਡੀ ਗੱਲ ਹੋ ਗਈ, ਤੁਸੀਂ ਹੌਰਸ ਟ੍ਰੇਡਿੰਗ ਵਰਗੀ ਗੱਲ ਕਹਿਤੀ, ਉਸ ਤੋਂ ਬਾਅਦ ਵੀ ਉਹ MLA ਵਾਪਸ ਆਣਗੇ, ਇਹ ਉਮੀਦ ਕਿਵੇਂ ਰੱਖੀ ਜਾ ਸਕਦੀ? ਦੇਖੋ ਨਵਨੀਤ ਜੀ, ਦੋ ਗੱਲਾਂ ਨੇਗੀਆਂ, ਤੁਸੀਂ ਮੇਰੇ ਖਿਆਲ 'ਚ ਇਸ਼ੂ ਨੂੰ ਮਿਕਸਅਪ ਕਰ ਰਹੇ ਹੋ। ਇੱਕ ਤਾਂ ਉਹ ਲੋਕ ਨੇ ਜਿਨ੍ਹਾਂ ਨੇ ਦੂਸਰੀ ਪਾਰਟੀ ਜੁਆਇਨ ਕਰ ਲਈ, ਚਾਹੇ ਉਹ ਸੰਦੋਆ ਸਾਹਿਬ ਨੇ, ਚਾਹੇ ਉਹ ਨਾਜਰ ਸਿੰਘ ਮਾਨਸ਼ਾਹੀਆ ਨੇ, ਬਾਕੀ ਲੋਕ ਉਹ ਨੇ ਜਿਹੜੇ ਪਾਰਟੀ 'ਚੋਂ ਸਸਪੈਂਡਡ ਨੇ, ਜਿਵੇਂ ਕਮਰ ਸੰਧੂ ਸਾਹਿਬ ਨੇ, ਠੀਕ ਆ, ਅਤੇ ਬਾਕੀ ਅਤੇ ਤੀਜੀ ਕੈਟਾਗਰੀ ਉਹ ਲੋਕਾਂ ਦੀ ਜਿਹੜੇ ਸਸਪੈਂਡ ਵੀ ਹੈ ਨਹੀਂ ਅਤੇ ਕਿਸੇ ਪਾਸੇ ਗਏ ਵੀ ਹੈ ਨਹੀਂ, ਠੀਕ ਹੈ, ਜਿਵੇਂ ਪਰਮਲ ਸਿੰਘ ਖਾਲਸਾ ਨੇ। ਪਰਮਲ ਸਿੰਘ ਖਾਲਸਾ ਜੀ ਨੇ ਹੁਣੀ ਪੋਜ਼ਿਟਿਵ ਐਂਗਲ ਤੋਂ ਗੱਲਬਾਤ, ਉਹਨਾਂ ਦਾ ਬਿਆਨ ਵੀ ਲੱਗਿਆ ਸੀ 2 ਦਿਨ ਪਹਿਲਾਂ ਅਖਬਾਰ ਦੇ ਵਿੱਚ, ਉਹ ਪਾਰਟੀ ਦੇ ਨਾਲ ਹੀ ਨੇ। ਜਿਹੜੀ ਤੁਸੀਂ ਸੰਦੋਆ ਸਾਹਿਬ ਅਤੇ ਮਾਨਸਾਹੀ ਵਾਲੀ ਗੱਲ ਕਰਦੇ ਹੋ, ਉਹਨਾਂ ਨੂੰ ਦੇਖੋ, ਹੁਣ ਮਾਨਸਾਹੀ ਦੇ ਇਲਾਕੇ ਦੇ ਵਿੱਚ ਹੀ, ਮਾਨਸਾਹੀ ਦੇ ਕੰਸਟੀਚੁਐਂਸੀ ਦੇ ਵਿੱਚ ਲੋਕ ਸਭਾ ਦੇ ਵਿੱਚ ਬੀਬੀ ਬਲਜਿੰਦਰ ਕੌਰ ਨੂੰ 23,000 ਦੀ ਵੋਟ ਮਿਲੀ ਹੈਗੀ, ਤਾਂ ਲੋਕਾਂ ਨੇ ਉਹਨਾਂ ਨੂੰ ਇਨਕਾਰ ਰਿਫਿਊਜ਼ ਕਰਤਾ, ਉਹਨਾਂ ਦੀ ਕੋਈ ਕ੍ਰੈਡੀਬਿਲਟੀ ਰਹੀ ਹੈ ਨਹੀਂ। ਇਸ ਕਰਕੇ ਜਿਹੜੇ ਬੰਦੇ ਕਾਂਗਰਸ ਪਾਰਟੀ ਜਾ ਹੀ ਚੁੱਕੇ ਨੇ, ਉਹਨਾਂ ਨੂੰ ਅਸੀਂ ਕੀ ਲੈਣਾ ਤੇ ਉਹਨਾਂ ਨਾਲ ਇੱਥੇ, ਕਿਉਂਕਿ ਸੋਸ਼ਲ ਮੀਡੀਆ ਤੇ ਫੇਸਬੁੱਕ ਤੇ ਵੀ ਲਗਾਤਾਰ ਦਰਸ਼ਕ ਸਾਡੇ ਨਾਲ ਜੁੜਦੇ ਨੇ, ਜੇ ਕਿਸੇ ਵੀ ਮਹਿਮਾਨ ਤੋਂ ਕੋਈ ਦਰਸ਼ਕ ਜਿਹੜਾ ਫੇਸਬੁੱਕ ਰਾਹੀਂ ਸਾਡੇ ਨਾਲ ਜੁੜਦਾ ਇਸ ਲਾਈਵ ਡਿਬੇਟ ਨੂੰ ਵੇਖਦਾ, ਉਹ ਕਮੈਂਟ ਕਰਕੇ ਆਪਣਾ ਸਵਾਲ ਜੇ ਕਿਸੇ ਮਹਿਮਾਨ ਤੋਂ ਹੈ ਤੇ ਉਹ ਕਮੈਂਟ ਕਰਕੇ ਲੈ ਸਕਦਾ, ਅਸੀਂ ਉਹ ਸਵਾਲ ਜ਼ਰੂਰ ਲਵਾਂਗੇ। ਮੈਂ ਹੁਣ ਅੱਗੇ ਚੱਲਣਾ, ਗੌਰਸੀ ਸਾਹਿਬ ਕਾਂਗਰਸ ਪਾਰਟੀ ਤੋਂ ਜੁੜ ਚੁੱਕੇ ਨੇ, ਪ੍ਰੋਫੈਸਰ ਖਾਲੀ ਰਾਜਨੀਤਿਕ ਮਾਰ ਸਾਡੇ ਨਾਲ ਹੋਰ ਜੁੜ ਗਏ ਨੇ, ਸਨਵਰੀਆ ਸਾਹਿਬ ਭਾਰਤੀ ਜਨਤਾ ਪਾਰਟੀ ਤੋਂ ਸਾਡੇ ਨਾਲ ਜੁੜ ਚੁੱਕੇ ਨੇ, ਤਿੰਨਾਂ ਦਾ ਇੱਕ ਵਾਰ ਜੀ ਆਇਆਂ ਕਹਿਣਾ ਔਰ ਸਿੱਧਾ
ਪ੍ਰਵਚਨ ਸੁਣ ਰਿਹਾ ਸੀ ਬੜੇ ਧਿਆਨ ਨਾਲ। ਇਹ ਮੈਂ ਕਹਿੰਦਾ ਕਿ ਜੀ ਪੋਲੀਟਿਕਸ ਮੈਂ ਦੁਸ਼ਮਣੀ ਹੁੰਦੀ ਹੈ ਮੈਂ, ਪਰ ਇਹਨਾਂ ਨੂੰ ਪੋਲੀਟਿਕਸ ਦੀ ਸਮਝ ਇੱਕ ਵੀ ਨਹੀਂ ਆਈ ਕਿ ਦੁਸ਼ਮਣੀ ਰੱਖੋ, ਪਰ ਦੁਸ਼ਮਣੀ ਇੰਨੀ ਦੂਰ ਤੱਕ ਨਾ ਲੈ ਕੇ ਜਾਓ ਕਿ ਫਿਰ ਕਦੇ ਅੱਖ ਮਿਲਾਣੀ ਪਏ ਤਾਂ ਪਛਤਾਵਾ ਹੋਏ। ਹੁਣ ਆਪ ਦੀ ਜਿਹੜੀ ਪੋਲਿਸੀ ਹੈ ਉਹ ਜਨਤਾ ਸਮਝ ਗਈ ਹੈ। ਇਹ ਲੋਕ 24 ਤੋਂ ਲੈ ਕੇ 8 ਆ ਗਏ, 4 ਤੋਂ ਲੈ ਕੇ 1 ਆ ਗਏ। ਹੁਣ ਇਹ ਸੋਚਦੇ ਹਾਂ ਕਿ ਅਸੀਂ ਕਰੀਏ ਕੀ। ਕਦੇ ਅਰਵਿੰਦ ਜੀ ਪਹਿਲੇ ਕਹਿੰਦੇ ਸੀ ਮਾਨਹਾਨੀ ਦੇ ਕੇਸ 'ਤੇ ਮੈਂ ਵਾਪਿਸ ਨਹੀਂ ਆਊਂਗਾ। ਹੁਣ ਉਹ ਇਹ ਜਿਹੜੇ ਬਾਗੀ ਸੀ ਜਿਹਨਾਂ ਨੂੰ ਬਾਗੀ ਕਹਿੰਦੇ ਸੀ, ਹੁਣ ਉਹਨਾਂ ਦੇ ਕੋਲ ਜਾ ਕੇ ਕਹਿੰਦੇ ਭਾਈ ਵਾਪਿਸ ਆ ਜਾਓ। ਕਹਿਣ ਦਾ ਮਤਲਬ ਇਹ ਜਿਹੜੀ ਬੋਖਲਾਟ ਹੈ ਨਵਨੀਤ ਜੀ, ਇਹ ਕਿੱਥੇ ਪੇਮੈਂਟ ਨਹੀਂ ਹੋਣੀ ਕੁਝ, ਜਨਤਾ ਨੂੰ ਸਮਝ ਗਈ ਹੈ ਜਨਤਾ ਪੂਰੀ ਤਰ੍ਹਾਂ। ਹੁਣ ਅੱਜ ਅਰਵਿੰਦ ਜੀ ਨੇ ਕੀ ਕਿਹਾ ਦਿੱਲੀ ਵਿੱਚ ਕਿ ਅਸੀਂ ਦੇਖੋ ਸਾਡੇ ਕੋਲ ਬਹੁਤ ਪੈਸੇ ਇਕੱਠੇ ਹੋ ਗਏ ਨੇ, ਅਸੀਂ ਤਾਂ ਜਿਹੜੀ ਲੇਡੀਜ਼ ਨੇ ਉਹਨਾਂ ਨੂੰ ਟ੍ਰੇਨ ਵਿੱਚ ਫ੍ਰੀ ਦੇਵਾਂਗੇ ਔਰ ਬੱਸ ਵਿੱਚ ਫ੍ਰੀ ਦੇਵਾਂਗੇ। ਤਾਂ ਕਹਿਣ ਦਾ ਮਤਲਬ ਜਿਹੜਾ ਇਹ ਜਨਤਾ ਦਾ 2019 ਦਾ ਜੋ ਡਿਸੀਜ਼ਨ ਆਇਆ ਹੈ ਉਹਨੇ ਦੱਸਤਾ ਕਿ ਉਹੀ ਪਾਰਟੀਆਂ ਜਿੱਤੂਗੀ ਜਿਹੜੀ ਜਨਤਾ ਦੇ ਵਾਸਤੇ, ਜਨਤਾ ਜਨਾਰਦਨ ਦੇ ਵਾਸਤੇ ਕੰਮ ਕਰਦੀ ਹੈ। 70 ਵਾਅਦੇ ਕਰਕੇ 74 ਝੂਠ ਬੋਲਣ ਵਾਲੇ ਆਮ ਪਾਰਟੀ ਦਾ ਕੋਈ ਭਵਿੱਖ ਮੈਨੂੰ ਤਾਂ ਦਿਖਦਾ ਨਹੀਂ ਹੈ ਔਰ ਕਿਸੇ ਨੇ ਵਾਪਿਸ ਆਉਣਾ ਵੀ ਨਹੀਂ ਹੈ ਇਹ ਮੈਨੂੰ ਲੱਗਦਾ। ਠੀਕ ਹੈ, ਚਲੋ ਕੁਰਸੀ ਸਾਹਿਬ ਜੀ, ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ। ਸੋ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਕਵਾਇਦ ਜਿਹੜੀ ਹੁਣ ਸ਼ੁਰੂ ਕਰਨ ਦੀ ਤਿਆਰੀ ਹੈ ਜਾਂ ਕਹਿ ਲਓ ਕਿ ਚੱਲ ਰਹੀ ਹੈ ਕਵਾਇਦ, ਉਹ ਕੁਛ ਸਿਰੇ ਚੜੇਗੀ, ਕੁਛ ਫਾਇਦਾ ਹੋਏਗਾ ਆਮ ਆਦਮੀ ਪਾਰਟੀ ਨੂੰ ਹੁਣ ਪੰਜਾਬ 'ਚ। ਦੇਖੋ ਜੀ, ਆਮ ਆਦਮੀ ਪਾਰਟੀ ਨੂੰ ਕੋਈ ਵੀ ਫਾਇਦਾ ਨਹੀਂ ਹੋਣਾ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਨੇ ਇੱਕ ਲੋਕ ਲਹਿਰ ਬਣਾਈ ਸੀ, ਜਦੋਂ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਵਿਸ਼ਵਾਸ ਸੀਗਾ ਕਿ ਸ਼ਾਇਦ ਜਿਹੜੇ ਆਮ ਆਦਮੀ ਪਾਰਟੀ ਹੈ ਪੰਜਾਬ ਵਾਸਤੇ ਕੁਛ ਕਰ ਸਕਦੀ ਹੈ। ਤੇ ਗੌਰਸੀ ਸਾਹਿਬ ਆਪਣੀ ਗੱਲ, ਆਵਾਜ਼ ਨਹੀਂ ਆ ਰਹੀ ਬਿਲਕੁਲ, ਗੌਰਸੀ ਸਾਹਿਬ ਆਪਣੀ ਗੱਲ ਰੱਖੋ, ਗੂੰਜ ਰਹੀ ਹੈ ਮੇਰੀ ਆਵਾਜ਼ ਨਹੀਂ ਪਤਾ ਚੱਲ ਰਹੀ। ਉਹ ਦਰਾੜ ਇੰਨੀ ਜ਼ਿਆਦਾ ਹੋ ਗਈ ਹੈ ਕਿ ਸਾਰਿਆਂ ਨੂੰ ਇਕੱਠੇ ਕਰਨਾ ਇਸ ਵੇਲੇ ਇਸ ਸਿਚੁਏਸ਼ਨ ਦੇ ਵਿੱਚ ਬੜਾ ਔਖਾ ਲੱਗ ਰਿਹਾ। ਮੈਂ ਪ੍ਰੋਫੈਸਰ ਸਾਹਿਬ ਆ ਰਿਹਾ ਤੁਹਾਡੇ ਕੋਲ, ਮੈਨੂੰ ਲੱਗ ਰਿਹਾ ਕਿ ਸ਼ਾਇਦ ਆਡੀਓ ਦੀ ਕੁਝ ਪ੍ਰੋਬਲਮ ਹੈ ਕਿ ਮੇਰੀ ਆਵਾਜ਼ ਤੁਹਾਡੇ ਤੱਕ ਆ ਰਹੀ ਹੈ, ਗੌਰਸੀ ਸਾਹਿਬ ਤੱਕ ਨਹੀਂ ਪਹੁੰਚ ਰਹੀ। ਪ੍ਰੋਫੈਸਰ ਸਾਹਿਬ ਮੈਂ ਤਾਂ ਇੱਕ ਵਾਰੀ ਉਹ ਚੀਜ਼ਾਂ ਦਰੁਸਤ ਕਰਾ ਕੇ ਤੁਹਾਡੇ ਸਾਰਿਆਂ ਕੋਲ ਆਉਣਾ। ਸ਼ਿਵਿੰਦਰ ਜੀ, ਤੁਸੀਂ ਮੇਰੇ ਨਾਲ ਸਟੂਡੀਓ 'ਚ ਮੌਜੂਦ ਹੋ। ਮੈਂ ਇੱਕ ਹੁਲੇ ਇੱਕ ਕਮੈਂਟ ਇਸ ਡਿਬੇਟ 'ਚ ਕੀਤਾ ਕਿ ਜਿਹੜੇ ਲਾਈਵ ਗੈਸਟ ਸਾਡੇ ਨਾਲ ਸੋਸ਼ਲ ਮੀਡੀਆ ਰਾਹੀਂ ਜੁੜ ਰਹੇ ਨੇ ਉਹ ਸਵਾਲ ਕਰ ਸਕਦੇ ਨੇ। ਹੁਣੇ ਮਿੱਤਲ ਸਾਹਿਬ ਨੇ ਕਿਹਾ ਵੀ ਠੀਕ ਹੈ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪਰ ਜਿਹੜੇ ਕਮੈਂਟਸ ਹੁਣ ਹੌਲੀ ਹੌਲੀ ਆਉਣੇ ਸ਼ੁਰੂ ਹੋਏ ਨੇ, ਕਵਲਜੀਤ ਸਿੰਘ ਕਰਕੇ ਇੱਕ ਹੈਗੇ ਦਰਸ਼ਕ, ਉਹ ਕਹਿੰਦੇ ਜਿਹੜਾ ਗੰਦ ਸਾਫ਼ ਹੋਇਆ ਸੀ ਉਹ ਵਾਪਸ ਨਹੀਂ ਆਉਣਾ ਚਾਹੀਦਾ। ਕਈ ਹੋਰ ਲੋਕ ਨੇ, ਗੁਰਪਿਆਰ ਸਿੰਘ ਨੇ, ਉਹ ਕਹਿੰਦੇ ਨੋ ਖਹਿਰਾ। ਸੋ ਲੱਗਦਾ ਕਿ ਕਵਾਇਦ ਹੁਣ ਆਮ ਆਦਮੀ ਪਾਰਟੀ ਨੂੰ ਕਰਨੀ ਚਾਹੀਦੀ ਹੈ, ਜਦੋਂ ਜਦੋਂ ਲੋਕਾਂ ਦਾ ਜਿਹੜਾ ਜਿਹੜਾ ਕਮੈਂਟਸ ਜਾਂ ਕਹਿ ਲਈਏ ਕਿ ਉਹ ਰਾਏ ਹੈਗੀ ਕਿ ਨਹੀਂ ਵਾਪਸ ਆਉਣੇ ਚਾਹੀਦੇ ਜੋ ਲੋਕ ਗਏ ਨੇ। ਇਹਦਾ ਸਵਾਲ ਮੇਰੇ ਕੋਲ ਯੈਸ ਜਾਂ ਨੋ 'ਚ ਨਹੀਂ ਹੈਗਾ, ਥੋੜ੍ਹਾ ਜਿਹਾ ਇਸ ਤਰ੍ਹਾਂ ਮੈਂ ਪੇਸ਼ ਕਰੂੰਗਾ। ਜਦੋਂ ਆਮ ਆਦਮੀ ਪਾਰਟੀ ਬਣੀ ਸੀਗੀ ਪੰਜਾਬ 'ਚ, ਉਹਦੀ ਕਹਿੰਦੇ ਸੀ ਵੀ ਪੰਜਾਬ ਦੀ ਹੁਣ ਗਿਰੀ ਨਿਕਲ ਗਈ ਹੈ, ਮਤਲਬ ਪੰਜਾਬ ਦਿਖਣ ਲੱਗ ਗਿਆ ਵੀ ਕੁਛ ਹੋ ਰਿਹਾ, ਪੰਜਾਬ ਦੇ ਲੋਕ ਕੁਛ ਮੰਗ ਰਹੇ ਨੇ। ਲੇਕਿਨ ਲੋਕ ਸਭਾ ਚੋਣਾਂ ਤੋਂ ਥੋੜ੍ਹੇ ਚਿਰ ਬਾਅਦ ਹੀ ਉਹ ਜਿਹੜੀ ਗਿਰੀ ਵੀ ਜਿਹੜੀ ਕਿਤੇ ਨਾ ਕਿਤੇ ਤਰ੍ਹਾਂ ਕੁਛ ਹੋਰ ਹੀ ਤਰ੍ਹਾਂ ਦੀ ਬਣ ਗਈ ਸੀਗੀ, ਕੁਝ ਅੱਛੇ ਬੰਦੇ ਉਹਦੇ ਵਿੱਚੋਂ ਚਲੇ ਵੀ ਗਏ ਸੀਗੇ। ਉਦੋਂ ਬਾਅਦ ਵਿੱਚ ਕਹਾਣੀ ਕੀ ਹੋਈ? ਹੁਣ ਤੁਸੀਂ ਦੇਖੋ ਕਿ ਜਿਹੜੇ ਉਹ ਬੰਦੇ ਕੱਢੇ ਗਏ ਸੀਗੇ, ਫਿਰ ਚਾਹੇ ਉਹ ਜੋਗਿੰਦਰ ਯਾਦਵ ਹੋ ਗਿਆ ਜਾਂ ਉਹਦੇ ਵਿੱਚ ਜਿਹੜਾ ਪ੍ਰਸ਼ਾਂਤ ਭੂਸ਼ਣ ਪੰਜਾਬ 'ਚੋਂ ਗਾਂਧੀ ਹੋ ਗਿਆ, ਇਹ ਮੰਗਾਂ ਉਹੀ ਸੀਗੀਆਂ ਕਿ ਪੰਜਾਬ ਨੂੰ ਖੁਦਮੁਖਤਿਆਰੀ ਵਾਲਾ ਹੋਵੇ। ਉਦੋਂ ਖਹਿਰਾ ਹੁਣੇ ਪਾਰਟੀ ਤੋਂ ਬਾਹਰ ਸੀਗੇ, ਖਹਿਰਾ ਕੈਨੇਡਾ ਤੋਂ ਵਿੱਚ, ਖਹਿਰੇ ਉਹਨਾਂ ਤੋਂ ਪੁੱਛਿਆ ਗਿਆ ਕਿ ਵੀ ਤੁਸੀਂ ਆਮ ਆਦਮੀ ਪਾਰਟੀ ਸ਼ਾਮਿਲ ਹੋ ਜਾਓ, ਉਹਨਾਂ ਨੇ ਹੱਥ ਖੜੇ ਕਢਾ ਕੇ ਕਿਹਾ ਸੀਗਾ ਵੀ ਕਿਹੜੇ ਕਹਿੰਦੇ ਨੇ ਵੀ ਕੈਨੇਡਾ ਵਾਲੇ ਵੀ ਹੋਣਾ ਚਾਹੁੰਦੇ ਆ, ਤੇ ਉਹ ਕਹਿੰਦੇ ਮੇਰਾ ਦੇਖੋ ਜੀ ਠੀਕ ਹੈ ਤੁਸੀਂ ਕਹਿੰਦੇ ਤਾਂ ਹੈਗੇ, ਪਰ ਮੈਂ ਆਪਣਾ ਫਿਊਚਰ ਦੇਖੂੰਗਾ, ਠੀਕ ਹੈ ਫਿਊਚਰ ਦੇਖਾਂਗਾ। ਕਮਰ ਸੰਧੂ, ਮਤਲਬ ਦੇਖਣ ਵਾਲਾ ਕਮਰ ਸੰਧੂ, ਜਦੋਂ ਉਹ ਹਿੰਦੁਸਤਾਨ ਟਾਈਮਸ ਦੇ ਐਡੀਟਰ ਹੁੰਦੇ ਸੀ ਉਦੋਂ ਬਾਦਲਾਂ ਦੇ ਪੱਖ ਵਿੱਚ ਐਡੀਟੋਰੀਅਲ ਲਿਖਦੇ ਰਹੇ ਸੀਗੇ, ਤੇ ਇੱਥੋਂ ਤੱਕ ਜਦੋਂ ਸੁਖਬੀਰ ਸਿੰਘ ਬਾਦਲ ਨੇ ਪਹਿਲੀ ਵਾਰ ਸੁਣ ਚੁੱਕੀ ਸੀ ਜਿਹੜੇ 5 ਐਡੀਟਰਾਂ ਨੂੰ ਹੈਲੀਕਾਪਟਰ 'ਚ ਬੁਲਾਇਆ ਗਿਆ ਸੀ, ਉਹਦੇ ਵਿੱਚੋਂ ਕਮਰ ਸੰਧੂ ਵੀ ਇੱਕ ਸੀ। ਡੇ ਨਾਈਟ ਦੇ ਵਿੱਚ ਉਹਨਾਂ ਨੇ ਜਾ ਕੇ ਜਿਹੜਾ ਆਪਣੀ ਪਛਾਣ ਬਣਾ ਲਈ ਕਿ ਇਹ ਬੰਦੇ ਜਿਹੜੇ ਉਦੋਂ ਵੀ ਕੋਈ ਕਰੈਕਟਰ ਨਹੀਂ ਸੀ ਸਿੱਧਾ ਇਹਨਾਂ ਦਾ, ਉਦੋਂ ਬਾਅਦ ਵੀ ਜਦੋਂ ਇਸ ਪਾਰਟੀ ਦੇ ਵਿੱਚ ਗਏ ਉਹੀ ਮੁੱਦੇ ਸੀ ਜਿਹਨਾਂ ਨੂੰ ਵੱਖ ਵੀ ਹੋਏ, ਖੁਦਮੁਖਤਿਆਰੀ ਦੇ ਮੁੱਦੇ ਦੇ ਉੱਤੇ ਵੱਖ ਹੋਏ, ਲੇਕਿਨ ਉਦੋਂ ਤੱਕ ਵੀ ਮੁੱਦਾ ਤਾਂ ਪਹਿਲਾਂ ਹੀ ਚੱਲ ਰਿਹਾ ਸੀਗਾ ਉਹ ਖੁਦਮੁਖਤਿਆਰੀ ਦਾ। ਸੋ ਮੇਰਾ ਮਸਲਾ ਹੈਗਾ ਵੀ ਜਿਹੜੀ ਪੰਜਾਬ ਜਿਹੜੀ ਪੋਲੀਟਿਕਸ ਨੂੰ ਲੈ ਕੇ ਆਮ ਆਦਮੀ ਪਾਰਟੀ ਆਈ ਸੀਗੀ, ਉਦੋਂ ਉਹ ਤਾਂ ਬਹੁਤ ਛੇਤੀ ਹੀ ਗਾਇਬ ਹੋ ਚੁੱਕੀ ਸੀ, ਲੁਪਤ ਹੋ ਚੁੱਕੀ ਸੀ। ਇਹ ਬੰਦੇ ਫਿਰ ਆਏ ਕਿਉਂ ਜਦੋਂ ਇਹੀ ਮੁੱਦੇ ਰੱਖਣੇ ਸੀਗੇ? ਹੁਣ ਜਦੋਂ ਚਾਹੇ ਦੁਬਾਰੇ ਆ ਜਾਣ ਜਾਂ ਨਾ ਆ ਜਾਣ ਉਹਦਾ ਫਰਕ ਨਹੀਂ ਪੈਂਦਾ, ਸਵਾਲ ਉਹਨਾਂ ਮੁੱਦਿਆਂ ਤੇ ਹੈ ਜਿਹਦੇ ਵਿੱਚ ਇਹ ਕਹਿੰਦੇ ਸੀ ਕਿ ਅਸੀਂ ਵਿਵਸਥਾ ਬਦਲਣ ਆਏ ਹਾਂ, ਵਿਵਸਥਾ ਹੁਣ ਬਦਲਣਗੇ ਕਿ ਨਹੀਂ, ਇਹ ਸਵਾਲ ਹੈ। ਠੀਕ ਹੈ, ਮੈਂ ਮਿੱਤਲ ਸਾਹਿਬ ਫਿਰ ਤੋਂ ਤੁਹਾਡੇ ਕੋਲ ਹੀ ਆ ਰਿਹਾ। ਲੱਗਦਾ ਕਿ ਜਿਹੜੇ ਦਰਸ਼ਕਾਂ ਦੇ ਕਮੈਂਟ ਨੇ ਆ, ਜੋ ਲੋਕਾਂ ਦੀ ਰਾਏ ਆ, ਉਹਨੂੰ ਤੁਹਾਨੂੰ ਮੰਨਣਾ ਚਾਹੀਦਾ, ਕਿਉਂਕਿ ਤੁਸੀਂ ਤੇ ਆਪ ਕਹਿੰਦੇ ਹੋ ਕਿ ਮੈਨੀਫੈਸਟੋ ਵੀ ਲੋਕਾਂ ਤੋਂ ਪੁੱਛ ਕੇ ਸਾਰਾ ਕੁਝ ਰਾਏ ਸ਼ੁਮਾਰੀ ਕਰਕੇ
और एक दिलबाग सिंह करके दर्शक तो यह कह रहे हैं ना लालची टोले तो चंगा है कि तुम कला सिद्धू ले लो। देखो नवनीत जी गल है, पहली गल तो मैं दर्शकों चैनल के जरिए क्लीयर कर दा कि जी आम आदमी पार्टी है यह लीडर की पार्टी नहीं है, लोगों की पार्टी है, वॉलंटियर्स की पार्टी है। अगर अज देखो तुम प्लेटफॉर्म ओपन किया तो साढ़े वॉलंटियर्स का आम लोग भी ये राय दे रहे हैं, तो इस करके दे रहे हैं कि उन्होंने राय ना कि वेट जरूर पार्टी देना चाहती है। हूँ जी जिस तक यह राय हैगी खहरा साहब का जिस तक मसला, खहरा साहब न आम आदमी पार्टी के दरवाजे मैंने लगता जब तक पूरी तरह कंप्लीटली बंद ने, जब तक मेरी अपनी निजी जानकारी है। ठीक है, बाकी रही जो बाकी चाहे वह अपने कमर संधु साहब ने जां परमल जी ने जां जगदेव कमालू जी ने जां बाकी जो लोग ने गे उन्होंने हाँ गलबात चल रही है। अगर वह पंजाब के भले के लिए जो भी उन्हों का है, वैसे तो वह है किसी उन्होंने अगर ज्वाइन करनी होती कोई ना कोई पार्टी ज्वाइन कर लेंगे। हूँ वह अगर आम आदमी पार्टी के हक के भुगत रहे हैं, बयान दे रहे हैं, गलबात कर रहे हैं, तो यह पंजाब के लोगों एक पॉजिटिव साइन है कि आम आदमी पार्टी यूनाइट होगी आने वाले विधानसभा के इकट्ठे होकर जो है पंजाब के मुद्दे चक्कर दो साल यूनाइट रहनी पाए नहीं असं यूनाइट नहीं असं यूनाइट देखो देखो कुछ गलत फहमिया हुई भी ने साडे वीर ने असं उन्होंने कहने कि अगर तुम पंजाब का भला मैं बार बार ही गल करदा पंजाब के भले के लिए अगर सानू अगर साडे च भी कोई इदां दी गल हैगी तां बैठ के साउट आउट हो जाएगी टेबल पर बैठ के हो जाएगी बाहर बयान देने लई मीडिया के बयान देने नाल जां सोशल मीडिया से बयान देने नाल जां किसी लीडर नूं बदल नाल ना हरपाल चीमा जी नूं बदल नाल कोई मसला हल होना ना भगवंत मान जी नूं बदल नाल मसला कोई हल होना। देखो जदों 2014 की लड़ाई लड़ी सी उदों 2014 दे विच चार सीटां आईयां उदों ना तां कमर संधू साहब पार्टी सीगे ना उदों सुखपाल सिंह खहरा पार्टी सी फिर समझो ना उदों नतीजे क्यों ਪ੍ਰੋਫੈਸਰ ਖਾਲਿਦ ਮੇਰੀ ਆਵਾਜ਼ ਜੇ ਤੁਹਾਡੇ ਤੱਕ ਹੁਣ ਦਰੁਸਤ ਆ ਰਹੀ ਹੈ ਤੁਸੀਂ ਮੇਰੀ ਗੱਲ ਨੂੰ ਸੁਣ ਪਾ ਰਹੇ ਹੋ ਤੇ ਸਵਾਲ ਸਿੱਧੇ ਤੌਰ ਤੇ ਹੈ ਕਵਾਇਤ ਕਾਮਯਾਬ ਹੋਏਗੀ ਜਾਂ ਇਹ ਕਵਾਇਤ ਕਰਨੀ ਬੇਕਾਰ ਹੈ ਹੁਣ प्रोफेसर साहब आवाज पहुंच रही है मेरी थोड़े तक? हाँ जी हाँ जी आ रही है। मैं कह रहा कवायद कामयाब होएगी या फिर कवायद करनी बेकार है आम आदमी पार्टी की? देखो हर पॉलिटिकल पार्टी अपनी स्पेस अगर खाती है तो उन्हें वापस लेने की कोशिश करती है, आम आदमी पार्टी भी ये कर रही है, लेकिन जेड़ा खोरा आम आदमी पार्टी लग गया जिस तरीके दे नाल लीडर छट के गए हैं या उन्होंने लांबे किया गया उन्होंने कट्ठे करन वास्ते या तो इन्हां नूं कोई एक कन्वेंशन करनी चाहिए है या पॉलिसी प्रोग्राम बनाना चाहिए है भाई इस मुद्दे ते कट्ठे होवांगे असीं LOP किहदे कोल जाएगा या नहीं जाएगा, खहरा साहब आउणगे या नहीं आउणगे, कंवर संधू की की पोजिशन होएगी, गांधी जी नूं वापस लैना या नहीं लैना, क्योंकि इन्ने ज़्यादा लीडर छट के जा चुके हैं और डिफरेंट इशूज के उपर छड़ के जा चुके हैं, कई दूसरिया पार्टिया के भी शामिल हो गए। इन्ह सारी लीगल पोजिशन इस वे की है, क्या स्पीकर उन्होंने रेकगनाइज करता है लागू होंगे या पार्टी तो रिजाइन करते हैं, बड़े इंपोर्टेंट इशूज है जेडे कि स्पीकर के उपर डिपेंड करते हैं कि स्पीकर जोड़ा है किस तरीके की शेप दिता है, अलग अलग जेडे छड़ के चले गए हैं या जिहड़े पासे किते हैं उन्होंने किस तरीके दे नाल हाउस दे विच जगह दिंदा है। अगर वो आम आदमी पार्टी का पार्ट अज भी है और आम आदमी पार्टी एफर्ट करती है कि सारे नू कट्ठे कर लिए तो सारे दे विच खहरा साहब भी आते हैं, कंवर संधू भी आते हैं, सुचा सिंह छोटेपुर भी आते हैं, गांधी जी भी आते हैं, क्या उन्होंने सारे नाल डायलॉग खोल लिया या सिर्फ लैजिस्लेटर्स नाल ही डायलॉग खोल लिया? एक चीज़ मैं तुहानू दसदा कि बेशक ट्रेडिशनल तिने पोलीटल पार्टियां BJP अकाली दल और कांग्रेस उन्हों पर तो लोग जिस तरीके वोटा पाँदे पाई जा रहे हैं, लेकिन लोगों एक थर्ड विकल्प अज भी हैगा कि थर्ड विकल्प होना चाहिए BSP की वोट के शेयर का वधना 2019 के इलेक्शन के और आम आदमी पार्टी की वोट शेयर घटना यह भी एक इंडीकेशन है कि कल थर्ड जो थर्ड अल्टरनेटिव है कि दोबारा तो नहीं लोग BSP देखने लगे, क्योंकि BSP दे एक बार पहला भी 16% वोट शेयर गया था और अच्छे खासे MLA और MP उन्होंने जीते सिगे। ठीक है, इस करके अच्छा मैं एक चीज और समझ नहीं चाह रहा, मैं प्रोफेसर साहब जेड़ा वोट शेयर तुसी ऐतकी लोकसभा चोणां दा वेख्या कि भाई ठीक है आम आदमी पार्टी 2014 च कित्थे सी अज कित्थे रह गई, इन्हां तो ही वख होए जेड़ा PDS सी इन्हां तो ज्यादा वोट शेयर लै गया, शायद एक चिंता का विषय रहा कि भाई असी एक तीजे बदल के तौर पर आए थे पर साढ़े तो ही वक् हुए कुछ लोग जोड़े ने साढ़े तो ज़्यादा वोट शेयर लै गए
शायद उन्होंने नाल ही ले आई तो फिर चंगी गल होएगी। देखो इदा हैगा कि आम आदमी पार्टी का जिहड़ा वोट शेयर सीगा 23-24% 2017 दे इलेक्शन च भी, असैम्बली दे इलेक्शन च भी, पार्लियामेंट दे इलेक्शन दे भी, ठीक वो कित्थे जिग्गिया? वो जिहड़ा 16% वोट्स 15% घटिया है वो या तो BSP नूं गया या वो कांग्रेस नूं गया। अगर ये इकट्ठे होके एकमुट हुंदे हैं और दोबारा लोग उन्हां पर विश्वास करदे हैं, जिवें कि दिल्ली दे विच भी कीता सीगा, दिल्ली च अरविंद केजरीवाल ने रिजाइन किया, दोबारा क्या अगे मैं कदे रिजाइन नहीं करूंगा, मैं तुहाडी सेवा करूंगा, लोगों ने विश्वास किया। अगर आम आदमी पार्टी पंजाब की जनता को यह विश्वास दिलाने में कामयाब हो जाती है कि जिहड़ा असीं खेरू खोरी होए असीं इकट्ठे होकर दोबारा तुहाडी सेवा करांगे, लोग उन्हें एक्सैप्ट करेंगे, चाहे वह अगलियां इलैक्शन हो अपने म्यूनसिपैलिटियां दियां होन, चाहे पंचायतों दियां होन, चाहे जिला परिषदों दियां होन, किते ना किते उन्हें डेमोंस्ट्रेट करना पएगा कि असीं इकट्ठे हाँ और जनता उन्हां पर विश्वास करे, तां ही हो सकदा। अगर अदरवाइज आम आदमी पार्टी दा जिस तरह निगार आया है पिछले 3-4 साल दे विच वो कंटिन्यू रहेगा। ठीक है, इन्हां वास्ते यही है कि सारे नूं इकट्ठे कर लो, लेकिन हर एक अपनी शर्त नाल आऊगा और वो शर्तां मनवाऊगा कौन, एक बड़ा सवाल। खेड़ा साहब दी अपनियां शर्तां होणगियां, कंवर संधू दी अपनियां शर्तां होणगियां, सुचा सिंह छोटेपुर दी अपनियां शर्तां होणगियां, वो सारियां शर्तां नूं मनाऊगा कौन, ਕਿਹੜਾ ਕਾਮਨ ਪਲੇਟਫਾਰਮ ਹੈ, ਕਿਹੜਾ ਕਾਮਨ ਚੀਜ਼ ਹੈ ਜਿਹਦੇ ਪਰ ਸਾਰੇ ਇਕੱਠੇ ਹੋ ਕੇ ਫਿਰ ਇਕਮੁੱਠ ਹੋ ਜਾਂਦੇ? ਠੀਕ ਹੈ, ਮੈਂ ਤੁਹਾਡੀ ਗੱਲ ਨੂੰ ਹੋਰ ਅੱਗੇ ਲੈ ਕੇ ਚੱਲਣਾ ਲੱਗਦਾ ਕਿ ਉਹ ਸਾਰੀਆਂ ਗੱਲਾਂ ਮੰਨੀਆਂ ਜਾਣਗੀਆਂ, ਕਿਉਂਕਿ ਅਲਟੀਮੇਟਲੀ ਹੁਣ ਆਮ ਆਦਮੀ ਪਾਰਟੀ ਨੂੰ ਲੋੜ ਹੈ। ਉਹ ਆਪ ਕਹਿ ਰਹੇ ਕਿ ਵੀ ਸਾਨੂੰ ਵਾਪਸ ਉਹ ਬੰਦੇ ਆਉਣ ਤਾਂ ਵਧੀਆ ਰਹੇਗਾ, ਸਾਡੇ ਲਈ ਬੈਨੀਫਿਟ ਹੈ, ਜੇ ਲੀਡਰ ਪੋਜੀਸ਼ਨ ਜਾਂ ਮੁੱਖ ਵਿਰੋਧੀ ਧਿਰ ਦੀ ਜਿਹੜੀ ਭੂਮਿਕਾ ਉਹ ਵੀ ਅਸੀਂ ਅਦਾ ਕਰ ਪਾਵਾਂਗੇ। ਗੌਰਸੀ ਸਾਹਿਬ, ਹੁਣ ਮੈਂ ਤੁਹਾਡੇ ਕੋਲ ਆ ਕੇ ਫਿਰ ਸਨਵਰਿਆ ਸਾਹਿਬ ਕੋਲ ਜਾਵਾਂਗਾ। ਗੌਰਸੀ ਸਾਹਿਬ, ਸਵਾਲ ਸਿੱਧਾ, ਜੇ ਆਵਾਜ਼ ਮੇਰੀ ਠੀਕ ਪਹੁੰਚ ਰਹੀ ਹੈ ਤਾਂ ਕੀ ਇਹ ਮੰਨਿਆ ਜਾਏ ਕਿ ਹੁਣ ਲੋੜ ਹੈ, ਜਿਸ ਕਰਕੇ ਬੁਲਾਉਣਾ ਵੀ ਪੈਣਾ ਔਰ ਜੇ ਸ਼ਰਤਾਂ ਵੀ ਹੋਈਆਂ ਤਾਂ ਫਿਰ ਉਹ ਮੰਨੀਆਂ ਵੀ ਪੈਣੀਆਂ? ਜੀ, ਥੋੜ੍ਹਾ ਦੁਬਾਰਾ ਆਪਣਾ ਸਵਾਲ ਦੁਬਾਰਾ ਰਿਪੀਟ ਕਰਿਓ। ਮੈਂ ਕਿਹਾ ਤੁਹਾਨੂੰ ਲੱਗਦਾ ਕਿ ਬਈ ਹੁਣ ਲੋੜ ਇਹਨਾਂ ਨੂੰ ਹੈ ਔਰ ਜੋ ਆਉਣਗੇ ਉਹ ਆਪਣੀਆਂ ਸ਼ਰਤਾਂ 'ਤੇ ਹੀ ਆਉਣਗੇ? ਦੇਖੋ ਜੀ ਵਧਵਾ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਿੰਦਾ, ਇਹ ਜਿੰਨੇ ਵੀ ਰਾਜਨੀਤਿਕ ਜਿਹੜੇ ਵੀ ਅੰਕੜੇ ਲਗਾਣੇ ਲਗਾ ਲੈਣ, ਆਮ ਆਦਮੀ ਦਾ ਪਾਰਟੀ ਦਾ ਹੁਣ ਪੰਜਾਬ 'ਚ ਵਜੂਦ ਦੁਬਾਰਾ ਖੜਾ ਨਹੀਂ ਹੋਣਾ। ਮੈਂ ਤੁਹਾਨੂੰ ਪਹਿਲਾਂ ਵੀ ਗੱਲ ਥੋੜੀ ਜਿਹੀ ਦੱਸ ਚੁੱਕਾ ਕਿ ਇਹਨਾਂ ਲੋਕਾਂ ਨੇ ਵਿਦੇਸ਼ਾਂ ਦੇ ਵਿੱਚ NRIs ਭੋਲੇ ਭੋਲੇ, ਜਿਹੜੇ ਭੋਲੇ ਭਾਲੇ ਪੰਜਾਬੀ NRI ਸੀਗੇ, ਉਹਨਾਂ ਨੂੰ ਗੁੰਮਰਾਹ ਕਰਕੇ ਕਰੋੜਾਂ ਰੁਪਇਆ ਫੰਡ ਖਹਿਰਾ ਸਾਹਿਬ ਨੇ, ਸੰਧੂ ਸਾਹਿਬ ਨੇ ਤੇ ਛੋਟੇਪੁਰ ਨੇ ਇਕੱਠਾ ਕੀਤਾ ਸੀਗਾ, ਜੋ ਕਿ ਫੰਡ ਇਕੱਠਾ ਕਰਨ ਤੋਂ ਬਾਅਦ ਇਹਨਾਂ ਨੇ ਇੱਥੇ ਆ ਕੇ ਪੈਸੇ ਦੀ ਲੜਾਈ ਇਹਨਾਂ ਦੀ ਆਪਸ ਚ ਪੈ ਗਈ। ਸੋ ਲੋਕਾਂ ਨੂੰ ਹੁਣ ਇਹਨਾਂ ਦਾ ਸੱਚ ਜਿਹੜਾ ਉਹ ਸਾਹਮਣੇ ਆ ਚੁੱਕਾ, ਲੋਕ ਇਹਨਾਂ ਤੋਂ ਤੰਗ ਨੇ ਔਰ ਤੁਸੀਂ ਇਸ ਗੱਲ ਦਾ ਨਤੀਜਾ ਦੇਖ ਲਓ ਕਿ ਮਾਝੇ ਦੇ ਵਿੱਚ ਜਿੱਥੇ ਛੋਟੇਪੁਰ ਸੀਗੇ, ਅੱਜ ਮਾਝੇ ਵਿੱਚ ਇਹਨਾਂ ਦੇ ਕੋਈ ਵੀ ਕੈਂਡੀਡੇਟ ਦਾ ਮੇਰੇ ਖਿਆਲ ਕੋਈ ਰਹਿ ਨਹੀਂਗਾ ਜਿਹਦਾ ਜਮਾਨਤ ਜ਼ਬਤ ਨਾ ਹੋਈ ਹੋਊਗੀ। ਸੋ ਇਹਨਾਂ ਦੀਆਂ ਜਮਾਨਤਾਂ ਜਬਤ ਅੱਗੇ ਵੀ ਹੋਣਗੀਆਂ। ਇਹ ਪਾਰਟੀ ਜਿਹੜੀ ਹੈ, ਇਹ ਪਾਰਟੀ ਦਾ ਕੋਈ ਵਜੂਦ ਨਹੀਂ, ਇਹਨਾਂ ਦਾ ਵਜੂਦ ਹੈ ਪੈਸੇ ਖਾਣ ਦਾ ਇੱਕ ਤਰੀਕਾ, ਔਰ ਲੋਕਾਂ ਨੂੰ ਇਹ ਬੇਵਕੂਫ ਬਣਾਉਣਾ ਚਾਹੁੰਦੇ ਆ। ਪੰਜਾਬ ਦੇ ਲੋਕ ਭੋਲੇ ਭਾਲੇ ਜ਼ਰੂਰ ਹੈ, ਪਰ ਇੰਨੇ ਬੇਵਕੂਫ ਨਹੀਂ ਵੀ ਇਹਨਾਂ ਦੇ ਝਾਂਸਿਆਂ 'ਚ ਦੁਬਾਰਾ ਆ ਜਾਣ। ਇਹ ਭਾਵੇਂ ਕੇਜਰੀਵਾਲ ਨੂੰ ਖੁਦ ਲੈ ਕੇ ਆ ਜਾਣ। ਦੇਖੋ ਉਹੀ ਕੇਜਰੀਵਾਲ ਹੈ ਜਿਹੜਾ ਅੰਮ੍ਰਿਤਸਰ ਦੇ ਵਿੱਚ ਲਲਕਾਰੇ ਮਾਰ ਕੇ ਕਹਿੰਦਾ ਸੀ ਕਿ ਮੈਂ ਬਿਕਰਮ ਮਜੀਠੀਏ ਤੋਂ ਮੈਂ ਆਪਣੇ ਇਹ ਕਰ ਦੂੰ, ਉਹਨੂੰ ਅੰਦਰ ਕਰ ਦੂੰ, ਉਹ ਕਰ ਦੂੰ, ਮੁੜ ਕੇ ਸਭ ਤੋਂ ਪਹਿਲਾਂ ਉਹੀ ਭੱਜਿਆ ਗਿੱਦੜਾਂ ਵਾਂਗੂ। ਉਹਨੇ ਆਪਣੀ ਸਭ ਤੋਂ ਪਹਿਲਾਂ ਮਾਫ਼ੀ ਮੰਗੀ ਬਿਕਰਮ ਮਜੀਠੀਏ ਤੋਂ, ਤੇ ਮਾਫ਼ੀ ਮੰਗ ਕੇ ਕੇਸ ਵਾਪਸ ਲਿੱਤੇ ਔਰ ਬਿਕਰਮ ਮਜੀਠੀਏ ਤੋਂ ਵੀ ਕੇਸ ਵਾਪਸ ਕਰਵਾਏ ਆਪਣੇ ਖਿਲਾਫ਼। ਸੋ ਗੱਲ ਇਹ ਹੈ, ਇਹ ਜਿਹੜੀ ਗਿੱਦੜ ਭਪਕੀਆਂ ਨੇ ਇਹ ਪੰਜਾਬੀਆਂ ਨੂੰ ਬਹੁਤੀਆਂ ਚੰਗੀਆਂ ਨਹੀਂ ਲੱਗਦੀਆਂ, ਔਰ ਇਹਨਾਂ ਦੀ ਜਿਹੜੀ ਮੇਨ ਸਟ੍ਰੀਮ ਸੀਗੀ, ਜਿੱਦਾਂ ਸੰਜੇ ਸਿੰਘ ਸੀਗਾ, ਜਿਹੜੇ ਬਾਹਰੋਂ UP ਤੋਂ ਲੋਕ ਆਏ, ਉਹਨਾਂ ਨੇ ਪੰਜਾਬੀਆਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਪਹਿਲਾਂ, ਪਰ ਬਾਅਦ ਦੇ ਵਿੱਚੋਂ ਇਹ ਸਾਰਾ ਇਹਨਾਂ ਦਾ ਪਰਦਾ ਫਾਸ਼ ਹੋ ਗਿਆ ਔਰ ਜਿੰਨੇ ਪੈਸੇ ਲੋਕਾਂ ਦੇ ਖਾਣੇ ਸੀ ਖਾ ਗਏ। ਅੱਜ ਇਹ ਭਾਵੇਂ ਇਕੱਠੇ ਵੀ ਹੋ ਜਾਣ ਤਾਂ ਵੀ ਕੁਝ ਨਹੀਂ ਬਣਨਾ। ਤੁਸੀਂ ਇਕੱਠੇ ਹੋ ਜਾਣਗੇ, ਗੌਰਸੀ ਸਾਹਿਬ ਮੇਰੀ ਆਵਾਜ਼ ਪਹੁੰਚ ਰਹੀ ਹੈ ਤੇ ਗੱਲ ਦਾ ਜਵਾਬ ਦੇ ਦਿਓ, ਜੇ ਇਕੱਠੇ ਹੋ ਗਏ ਤੁਸੀਂ ਕਹਿ ਰਹੇ ਹੋ ਕੁਝ ਨਹੀਂ ਬਣਨਾ, ਫਿਰ ਇਹਨਾਂ ਦੇ MLA ਤੁਸੀਂ ਕਿਉਂ ਲੈ ਰਹੇ ਹੋ? ਸਵਾਲ ਤਾਂ ਤੁਹਾਡੇ ਤੋਂ ਵੀ ਹੈਗਾ ਕਿ ਵੀ ਤੁਸੀਂ ਕਿਉਂ ਇਹਨਾਂ ਦੇ MLA ਤੋੜ ਰਹੇ ਹੋ, ਇਲਜ਼ਾਮ ਲਾਉਂਦੇ ਕਿ ਤੁਸੀਂ ਤੋੜ ਰਹੇ ਹੋ, ਤੁਸੀਂ ਖਰੀਦ ਰਹੇ ਹੋ। ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਜੀ, ਮੈਂ ਅਸੀਂ ਕੋਈ ਨਾ ਤਾਂ ਕੋਈ MLA ਖਰੀਦਿਆ ਤੇ ਨਾ ਅਸੀਂ ਕਦੀ ਖਰੀਦਣਾ, ਠੀਕ ਹੈ ਜੀ। ਇਹਨਾਂ ਨੇ ਜਿਹੜਾ, ਦੇਖੋ ਮੈਂ ਪਹਿਲਾਂ ਵੀ ਇੱਕ ਡਿਬੇਟ 'ਚ ਗੱਲ ਕਹਿ ਚੁੱਕਾ ਹਾਂ ਕਿ ਜਿਹੜੇ ਇਹਨਾਂ ਦੇ MLA ਨੇ ਆਪਣੀ ਮਰਜ਼ੀ ਦੇ ਨਾਲ, ਆਪਣੀ ਇੱਛਾ ਦੇ ਨਾਲ, ਫ੍ਰੀ ਵਿਲ ਦੇ ਨਾਲ ਆ ਕੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ ਔਰ ਉਹਨਾਂ ਨੇ ਆਪਣੇ ਰਿਜ਼ਾਈਨ ਵੀ ਦਿੱਤੇ ਹੈ। ਮੈਨੂੰ ਲੱਗਦਾ ਸਪੀਕਰ ਸਾਹਿਬ ਨੇ ਉਹਨਾਂ ਦੇ ਰਿਜ਼ਾਈਨ ਮਨਜ਼ੂਰ ਵੀ ਕਰ ਲੈਣੇ ਹੈ ਤੇ
ਉੱਥੇ ਬਾਈ ਇਲੈਕਸ਼ਨ ਵੀ ਹੋਣੀ ਹੈ। ਸੋ ਇਸ ਕਰਕੇ ਇਹ ਕੋਈ ਪਾਰਟੀ ਦਾ ਆਧਾਰ ਨਹੀਂ ਰਹਿ ਗਿਆ। ਜਦੋਂ ਜਿੱਤੇ MLA ਪਾਰਟੀ ਛੱਡ ਦਿੰਦਾ ਹੈ, ਜਿਹਨੂੰ ਚੰਗੀ ਤਰ੍ਹਾਂ ਪਤਾ, ਜੇ ਇਹਨਾਂ ਦੇ ਫਿਊਚਰ ਹੋਵੇ ਤਾਂ ਇਹਨਾਂ ਜਿੱਤੇ MLA ਪਾਰਟੀ ਛੱਡਣੀ ਨਾ ਕਦੀ। ਸੋ ਇਸ ਕਰਕੇ ਇਹਨਾਂ ਦਾ ਆਧਾਰ ਟੋਟਲੀ ਖਤਮ ਹੈ, ਬਿਲਕੁਲ ਖਤਮ ਹੈ। ਜੇ ਭਗਵੰਤ ਮਾਨ ਜਿੱਤਿਆ ਇਹਨਾਂ ਦਾ ਸੰਗਰੂਰ ਤੋਂ, ਤਾਂ ਮੈਂ ਤੁਹਾਨੂੰ ਇਹ ਗੱਲ ਕਰ ਦਿੰਦਾ ਕਿ ਭਗਵੰਤ ਮਾਨ ਦਾ ਆਪਣਾ ਰਸੂਖ ਸੀਗਾ, ਔਰ ਉਸ ਤੋਂ ਇਲਾਵਾ ਜਿਹੜੇ ਚੱਲਣਾ ਤੁਸੀਂ ਜਿਹੜੀ ਗੱਲ ਕਹੀ ਕਿ ਜੇ ਸੰਗਰੂਰ ਤੋਂ ਭਗਵੰਤ ਮਾਨ ਜਿੱਤਿਆ ਤੇ ਉਹ ਆਪਣਾ ਉਹਦਾ ਵਜੂਦ ਸੀਗਾ ਜਿਸ ਕਰਕੇ ਜਿੱਤਿਆ, ਬਾਕੀ ਸਾਰੇ 12 ਸੀਟਾਂ ਤੇ ਜ਼ਮਾਨਤਾਂ ਜ਼ਬਤ ਹੋਈਆਂ। ਸਨਵਰੀਆ ਸਾਹਿਬ, ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ, ਮੈਂ ਹੁਣ ਗੌਰਸੀ ਸਾਹਿਬ ਇੱਕ ਵਾਰੀ ਸਨਵਰੀਆ ਸਾਹਿਬ ਕੋਲ ਜਾਣਾ, ਕਿਉਂਕਿ ਉਹ ਵੀ ਬੜੀ ਦੇਰ ਤੋਂ ਨਾਲ ਲਗਾਤਾਰ ਜੁੜੇ ਹੋਏ ਨੇ। ਸਨਵਰੀਆ ਸਾਹਿਬ, ਲੱਗਦਾ ਕਿ ਵਾਕਈ ਜਿਹੜੇ ਲੋਕ ਸੀਗੇ ਉਹਨਾਂ ਦਾ ਹੀ ਵਜੂਦ ਸੀਗਾ, ਜੇ ਵਿਧਾਨ ਸਭਾ 'ਚ ਵੀ 20 ਸੀਟਾਂ ਆ ਗਈਆਂ, ਪਾਰਟੀ ਦਾ ਕੋਈ ਵਜੂਦ ਨਹੀਂ ਸੀ? ਬਿਲਕੁਲ, ਦੇਖਿਏ ਨਵਨੀਤ ਜੀ, ਅੱਜ ਜਿਹੜੀ ਚੈਨਲ 'ਤੇ ਅਸੀਂ ਡਿਸਕਸ ਕਰ ਰਹੇ ਨੇ, ਤੁਸੀਂ ਚਾਰ ਪੰਜ ਸਵਾਲ ਪੁੱਛੇ ਨੇ ਸਾਨੂੰ ਔਰ ਜਨਤਾ ਨੂੰ, ਉਹਨ ਸਵਾਲਾਂ ਵਿੱਚ ਇਹਦਾ ਜਵਾਬ ਪੱਕਾ ਆਪਣੇ ਆਪ ਮਿਲ ਗਿਆ ਹੈ। ਇਹ ਕਿ ਬਾਗੀ ਨੂੰ ਬੁਲਾਵਾਂਗੇ, ਬਾਗੀ ਸਾਥ ਆਉਂਗੇ ਕਿ ਨਹੀਂ ਆਉਂਗੇ, ਬਾਗੀ ਕਿਸ ਕੰਡੀਸ਼ਨ 'ਤੇ ਆਉਂਗੇ, ਮੈਂ ਹੁਣੇ ਸੁਣ ਰਿਹਾ ਸੀ ਮਿੱਤਲ ਸਾਹਿਬ। ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਤੁਹਾਡੇ 5 ਸਵਾਲਾਂ ਦੇ ਜਵਾਬ ਅਸੀਂ ਦੇਖੀਏ, ਤਾਂ ਇਹ ਜਿਹੜਾ ਉਹਨਾਂ ਦੀ ਯੂਨਿਟੀ ਦੀ ਜਿਹੜੀ ਐਫਰਟ ਹੈ, ਇਹ ਸੂਈ ਦੀ ਨੋਕ ਵਿੱਚ ਹਾਥੀ ਗੁਜ਼ਾਰਨ ਜੋਗਾ ਹੈ। ਇਹ ਬਿਲਕੁਲ ਪੋਸੀਬਲ ਨਹੀਂ ਹੈ। ਹੁਣ ਮਿੱਤਲ ਸਾਹਿਬ ਕਹਿ ਰਹੇ ਸੀ ਅਸੀਂ ਵਿਵਸਥਾ ਬਦਲਣ ਨੂੰ ਆਏ ਸੀ। ਵਿਵਸਥਾ ਤਾਂ ਕੀ ਬਦਲਣਾ, ਆਪਣੇ ਆਪ ਨੂੰ ਬਦਲ ਗਏ। ਇਹ ਵਿਚਾਰੇ ਅੰਨਾ ਹਜ਼ਾਰੇ ਜੀ ਦੇ ਕੰਧੇ 'ਤੇ ਚੜ੍ਹ ਕੇ ਆਏ ਸੀ, ਔਰ ਇੱਦਾਂ ਦੀ ਪਾਰਟੀ ਬਣਾ ਕੇ ਜਨਤਾ ਇਹਨਾਂ ਨੂੰ ਬਿਲਕੁਲ ਪਸੰਦ। ਇਹ ਕਹਿੰਦੇ ਸੀ ਕਿ ਸਾਡੀ ਪਾਰਟੀ ਜਿਹੜੀ ਨਾ ਵਰਕਰ ਦੀ ਪਾਰਟੀ ਹੈ, ਸਾਡੇ ਕੋਲ ਲੀਡਰ ਨਹੀਂ ਹੈ। ਸਹੀ ਕਹਿੰਦੇ ਹੋ ਤੁਸੀਂ, ਜੇ ਜਿਹੜੇ ਲੀਡਰ ਵੀ ਹੈ, ਇੱਕ ਨਾਲਾਇਕ ਲੀਡਰ ਜੇ ਹੁੰਦਾ ਹੈ ਤਾਂ ਸਾਰੇ ਲਾਇਕ ਕੈਂਡੀਡੇਟ ਨੂੰ ਵੀ ਹਰਾ ਦਿੰਦਾ, ਉਹ ਤੁਹਾਡੇ ਨਾਲ ਹੋਇਆ। ਹੁਣ ਇੱਕ ਸੀਟ ਜੋ MP ਦੀ ਮਿਲੀ ਹੈ, ਉਹ ਹੁਣ ਮੈਂ ਸੁਣ ਰਿਹਾ ਸੀ ਉਹ ਆਪਣਾ ਪਰਸਨਲ ਰਸੂਖ ਸੀ, ਪਾਰਟੀ ਦਾ ਕੋਈ ਨਹੀਂ। ਇਹ ਸਾਰੀ ਕੋਸ਼ਿਸ਼ ਕਰ ਲਏ ਜੇ ਇਕੱਠੇ ਹੋਣੇ ਨਹੀਂ, ਨੰਬਰ 1 ਜੇ ਇਕੱਠੇ ਵੀ ਹੋ ਗਏ। ਪੰਜਾਬ ਦੇ ਲੋਕ ਬਹੁਤ ਸਮਝਦਾਰ ਲੋਕ ਨੇ, ਬੜੇ ਇੰਟੈਲੀਜੈਂਟ ਲੋਕ ਨੇ, ਉਹ ਦੇਖ ਚੁੱਕੇ ਗਏ ਇਹਨਾਂ ਦਾ ਕੈਰੈਕਟਰ ਕੀ ਹੈ, ਔਰ ਉਹ ਕਿਸੇ ਹਾਲਤ ਵਿੱਚ ਵੀ ਪੰਜਾਬ ਵਿੱਚ, ਹੁਣ ਪੰਜਾਬ ਵਿੱਚ ਤੋਂ ਬੋਰੀਆ ਬਿਸਤਰ ਬੰਦ ਕਰਕੇ ਇਹ ਕਿੱਥੇ ਚਲੇ ਜਾਓ ਦੂਰ, ਉਹ ਚਲੇ ਵੀ ਗਏ ਨੇ। ਉਹਦੇ ਹੁਣ ਐਕਸਪਰਟ ਨੇ ਕਿਹਾ ਕਿ ਇਹਨਾਂ ਦਾ ਵੋਟ ਸ਼ੇਅਰ ਘਟਦਾ ਜਾ ਰਿਹਾ ਹੈ, ਠੀਕ ਹੈ, ਜਿਸ ਕੰਡੀਸ਼ਨ ਨਾਲ। ਹੁਣ ਖਹਿਰਾ ਨੂੰ ਇਹ ਬੁਲਾਉਂਗੇ ਨਹੀਂ, ਖਹਿਰਾ ਨੂੰ ਬੁਲਾਉਂਗੇ ਤਾਂ ਬਾਕੀ ਉਹਦਾ ਆਪਣਾ ਗਰੁੱਪ ਹੈ, ਇਹਨੂੰ ਕੋਈ ਹੋਪ ਨਹੀਂ। ਆਪ ਕਦੇ ਵੀ ਪੰਜਾਬ ਵਿੱਚ ਨਾ ਇਕੱਠੇ ਹੋਣੇ ਨੇ। ਪਰ ਇੱਕ ਸਵਾਲ ਹੈ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਨਾ ਸਨਵਰੀਆ ਸਾਹਿਬ, ਜੇ ਖਹਿਰਾ ਨੂੰ ਨਹੀਂ ਬੁਲਾਉਣਗੇ ਤਾਂ ਇੱਕ ਗਰੁੱਪ ਹੈ ਉਹ ਕਿਉਂ ਆਏਗਾ? ਮੈਂ ਉਹਦਾ ਜਵਾਬ ਇੱਕ ਵਾਰੀ ਲੈ ਲੈਣਾ ਸ਼ਵਿੰਦਰ ਜੀ ਤੋਂ। ਸ਼ਵਿੰਦਰ ਜੀ, ਲੱਗਦਾ ਤੁਸੀਂ ਜ਼ਿਕਰ ਕਵਰ ਸੰਧੂ ਹੋਰਾਂ ਦਾ ਹੁਣੇ ਕੀਤਾ, ਬਈ ਜੇ ਉਹ PDA ਬਣਾ ਕੇ ਆਪਣੀ ਪਾਰਟੀ ਬਣਾ ਕੇ ਇੱਕ ਅਲਾਇੰਸ ਬਣਾ ਕੇ ਗਏ, ਉਹਦੇ 'ਚ ਸਿਰਫ MLA ਕਿੰਨੇ ਨਜ਼ਰ ਆਏ? ਜਾਂ ਤਾਂ ਆਪ ਖਹਿਰਾ ਸਾਹਿਬ ਜਾਂ ਮਾਸਟਰ ਬਲਦੇਵ ਸਿੰਘ, ਬਾਕੀ ਕਵਰ ਸੰਧੂ ਸਾਹਿਬ ਕਿਤੇ ਨਹੀਂ ਨਜ਼ਰ ਆਏ। ਲੱਗਦਾ ਕਿ ਸ਼ਾਇਦ ਬਾਕੀ MLA ਸਮਝ ਰਹੇ ਨੇ ਇਸ ਗੱਲ ਨੂੰ ਕਿ ਬਈ ਵੱਖਰੀ ਧਿਰ ਦਾ ਕੋਈ ਫਾਇਦਾ ਨਹੀਂ, ਇਹਨਾਂ ਵੱਲੋਂ ਪੋਜ਼ਿਟਿਵ ਸਾਈਨ ਦਿੱਤੇ ਗਏ ਵੀ ਅਸੀਂ ਤਿਆਰ ਹਾਂ, ਤੁਸੀਂ ਵਾਪਸ ਆਓ, ਸ਼ਾਇਦ ਇਸੇ ਚੀਜ਼ ਦੀ ਉਡੀਕ ਉਹ ਵੀ ਕਰ ਰਹੇ ਸੀ। ਉਹਦੇ ਵਿੱਚ ਕਈ ਗੱਲਾਂ ਨੇ ਨਾ, ਇੱਕ ਤਾਂ ਜਿਵੇਂ ਹੁਣ ਉਹਨਾਂ ਦੀ ਗਿਣਤੀ ਖਾਸ ਘੱਟ ਜਾਊਗੀ ਤਾਂ ਉਹਨਾਂ ਨੂੰ MLA ਦਾ ਉਹਦਾ ਵੀ ਛੱਡਣਾ ਪਏਗਾ, ਹੁਣ ਛੇਤੀ ਕੋਈ ਛੱਡਣਾ ਵੀ ਨਹੀਂ ਚਾਹੁੰਦਾ ਹੈਗਾ। ਦੂਸਰਾ ਮਸਲਾ ਜਿਹੜਾ ਜਿਵੇਂ ਐਤਕੀ ਇਲੈਕਸ਼ਨ ਵਿੱਚ ਹੋਇਆ, ਇੱਕ ਸਪੇਸ ਤਾਂ ਰੱਖੀ ਹੋਈ ਆ ਪੰਜਾਬ ਦੇ ਲੋਕਾਂ ਨੇ ਆਪਣਾ ਨਵਨੀਤ, ਕਿ ਉਹ ਥਰਡ ਫਰੰਟ ਵਰਗੀ ਕੋਈ ਚੀਜ਼ ਚਾਹੁੰਦੇ ਹੈ, ਠੀਕ ਹੈ। ਹੁਣ ਉਹ ਥਰਡ ਫਰੰਟ ਵਰਗੀ ਚੀਜ਼ ਕਿਹਨੇ ਪੂਰੀ ਕਰਨੀ ਹੈ? ਕਿ ਉਹ ਆਮ ਆਦਮੀ ਜਾਂ ਫਿਰ ਇਹਨਾਂ ਦਾ ਜਿਹੜਾ PDA ਬਣਿਆ ਵਾ ਉਹ ਆਊਗਾ ਕਰੇਗਾ, ਜਾਂ ਇਹਨਾਂ ਦਾ ਕੋਈ ਅਲਾਇੰਸ ਬਣੂਗਾ, ਜੇ ਅਲਾਇੰਸ ਬਣਦਾ ਵੀ ਹੈ ਜਾਂ ਇਹ ਆਪਸ ਵਿੱਚ ਜਿਹੜਾ ਇਕੱਠੇ ਵੀ ਹੁੰਦੇ ਆ, ਇਹਨਾਂ ਨੂੰ ਰੱਖਣਾ ਪਏਗਾ ਘੱਟੋ ਘੱਟ, ਕਿ ਅਸੀਂ ਜਿਹੜੀ ਘੱਟੋ ਘੱਟ ਜਿਹੜੀ ਬੇਸਿਕ ਇਮਾਨਦਾਰੀ ਕੀ ਰੱਖੀਏ। ਇਹ ਨਹੀਂ ਨਾ, ਕਿਉਂਕਿ ਪਹਿਲਾਂ ਸਾਰੀ ਇਹਨਾਂ ਦੀ ਲੜਾਈ ਤਾਂ ਉਹਦੇ ਪਿੱਛੇ ਰਹੀ ਹੈ ਕਿ ਕਿਸੇ ਨੂੰ ਜਿਹੜਾ ਹੈਗਾ ਵਿਰੋਧੀ ਧਿਰ ਦਾ ਨੇਤਾ ਕਿਹਨੇ ਬਣਨਾ, ਕਿਹਨੇ ਨਹੀਂ ਬਣਨਾ। ਸੁੱਚਾ ਸਿੰਘ ਛੋਟੇਪੁਰ ਪਿੰਡ ਦੇ ਉੱਤੇ ਪਹਿਲਾਂ ਦੋਸ਼ ਲਾ ਦਿੱਤੇ, ਬਾਅਦ ਵਿੱਚ ਉਸੇ ਨੂੰ ਪਾਰਟੀ ਸ਼ਾਮਿਲ ਕਰਾਉਣਾ, ਦੋਹਾਂ ਧਿਰਾਂ ਦੇ ਹੀ ਮਤਲਬ ਦੋਸ਼ ਰਹੇ ਨੇ। ਇਹ ਦੋਹੇ ਧਿਰਾਂ ਨੇ ਜਿਹੜੇ ਪੰਜਾਬ ਦੇ ਲੋਕਾਂ ਨਾਲ ਵਾਅਦੇ ਕੀਤੇ ਸੀਗੇ ਕਿ ਅਸੀਂ ਇੱਕ ਵੱਖਰੀ ਪਾਰਟੀ ਦੇਵਾਂਗੇ, ਉਹ ਵੱਖਰੀ ਪਾਰਟੀ ਵਾਲੀ ਗੱਲ ਹੋਈ ਨਹੀਂ। ਹੁਣ ਜੇ ਇਕੱਠਾ ਵੀ ਇਹਨਾਂ ਨੇ ਹੋਣਾ ਨਾ, ਤਾਂ ਇਹਨਾਂ ਨੂੰ ਘੱਟੋ ਘੱਟ ਆਪਣੀ ਇਮਾਨਦਾਰੀ ਰੱਖਣੀ ਪੈਣੀ ਆ, ਆਪਣੇ ਆਪਣਾ ਸੁਥਰਾਪਨ ਰੱਖਣਾ ਪੈਣਾ, ਤਾਂ ਜਾ ਕੇ ਲੋਕਾਂ ਦਾ ਵਿਸ਼ਵਾਸ। ਮੈਨੂੰ ਲੱਗਦਾ ਨਹੀਂ ਕਿ ਜਦੋਂ ਆਪਾਂ ਬਹੁਤ ਸਾਰੇ ਲੋਕ ਇਕੱਠੇ ਕਰੀਏ ਤਾਂ ਉਹ ਇਮਾਨਦਾਰੀ ਔਰ ਉਹ ਸੁਥਰਾਪਨ ਨਜ਼ਰ ਆਉਂਦਾ। ਨਹੀਂ, ਹਰ ਕਿਸੇ ਦਾ ਆਪਣਾ ਐਂਬੀਸ਼ਨ ਹੈ, ਹਰ ਕਿਸੇ ਦੀ ਆਪਣੀ ਡਿਮਾਂਡ ਹੈ। ਸੁਥਰਾਪਨ ਮੈਨੂੰ ਆਮ ਆਦਮੀ ਪਾਰਟੀ ਦਾ ਉਦੋਂ ਹੀ ਖੋਣਾ ਲੱਗ ਗਿਆ ਸੀ ਜਦੋਂ ਦੇਖੋ ਮਲਕਾ ਸਾਰਾਬਾਈ ਵਰਗੀ ਕਲਾਕਾਰ ਇਹਨਾਂ ਦੀ ਪਾਰਟੀ ਨਾਲ ਜੁੜਨ ਲੱਗੀ, ਤਾਂ ਇਹਨਾਂ ਦੀ ਪਾਰਟੀ ਦਾ ਇੱਕ ਕਵੀਰਾਜ ਕਹਿ ਰਿਹਾ ਵਾ, ਕਿਹੜੀ ਮਲਕਾ ਸਾਰਾਬਾਈ, ਕਹਿੰਦਾ ਇੱਕ ਅੱਧੀ ਮਿਸ ਕਾਲ ਆ ਗਈ ਉਹਦੀ ਆ ਗਈ ਹੋਊ, ਲੱਖਾਂ ਲੋਕਾਂ ਨੇ ਕੌਲਾਂ ਕੀਤੀਆਂ ਸੀਗੀਆਂ ਸਾਨੂੰ। ਮਤਲਬ ਇਹੋ ਜਿਹੇ ਲੋਕ ਜਿਹੜੇ ਜੁੜ ਰਹੇ ਸੀ, ਤੁਸੀਂ ਉਦੋਂ ਤੋੜ ਰਹੇ ਹੋ, ਮੇਧਾ ਪਾਟੇਕਰ ਵਰਗੇ ਲੋਕ ਟੁੱਟ ਕੇ ਤੁਹਾਡੇ ਨਾਲ, ਉਦੋਂ ਚਿੰਤਨ ਕਰਨਾ ਚਾਹੀਦਾ ਸੀਗਾ ਤੁਹਾਨੂੰ। ਅਤੇ ਹੁਣ ਪੰਜਾਬ ਵਿੱਚੋਂ ਤਾਂ ਸਾਰੇ ਜਿਹੜੇ ਲੱਗ ਰਹੇ ਹੈਗੇ ਨੇ ਉਹ ਆਪਣੀ ਆਪਣੀਆਂ ਗਰਜ਼ਾਂ ਵਾਲੇ ਬੰਦੇ ਆ, ਇਹਨਾਂ ਦਾ ਕਿਸੇ ਦਾ ਕਰੈਕਟਰ ਕੁਛ ਰਿਹਾ, ਕਿਸੇ ਦਾ ਮੈਂ ਗਣਾ ਕੇ ਹੀ ਹਟਿਆ ਵਾਂ, ਦੁਬਾਰੇ ਗਣਾਉਣ ਦੀ ਲੋੜ ਨਹੀਂ ਹੈਗੀ। ਠੀਕ ਹੈ, ਹੁਣ ਦੱਸੋ ਮਿੱਤਲ ਸਾਹਿਬ,
गल बहुत दूर तक चली गई है, इन्नी दूर तक चली गई है कि फासला बहुत बढ़ गया है। ਉਹ ਫਾਸਲਾ ਜਿਹੜਾ ਉਹ ਘੱਟ ਕਿਵੇਂ ਹੋਏਗਾ ਜਾਂ ਲੱਗਦਾ ਕਿ ਦੂਰੀਆਂ ਹੋਰ ਵਧਣਗੀਆਂ? ਦੇਖੋ ਨਵਨੀਤ ਜੀ, ਗੱਲ ਇਹ ਆ, ਤੁਹਾਡੀ ਗੱਲ ਦਾ ਵੀ ਜਵਾਬ ਦੇ ਦੇਣਾ। ਪਹਿਲਾਂ ਤਾਂ ਜੋ ਕਾਂਗਰਸ ਦੇ ਬੁਲਾਰੇ ਗੱਲ ਕਹਿ ਰਹੇ ਆ ਅਤੇ ਸਾਬਰੀਆ ਸਾਹਿਬ ਨੇ ਜੋ ਗੱਲ ਕਹੀ ਹੈ, ਮੈਂ ਇਹਨਾਂ ਦੀ ਗੱਲ ਦਾ ਜਵਾਬ ਦੇ ਦਿਆਂ। ਜਿਸ ਤਰੀਕੇ ਨਾਲ ਇਹ ਆਮ ਆਦਮੀ ਪਾਰਟੀ ਨੂੰ ਤੁਹਾਡੇ ਚੈਨਲ 'ਤੇ ਬੈਠ ਕੇ ਟਾਰਗੇਟ ਕਰ ਰਿਹਾ, ਜਿਸ ਤਰ੍ਹਾਂ ਕ੍ਰਿਟੀਸਾਈਜ਼ ਕਰ ਰਿਹਾ, ਇੱਥੋਂ ਹੀ ਇਹ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ ਲੋਕਾਂ ਦੇ ਵਿੱਚ ਅਜੇ ਵਿਚਰ ਰਹੀ ਹੈ। ਇਹਨਾਂ ਨੂੰ ਖਦਸ਼ਾ ਦੀ ਫਰਸਟ੍ਰੇਸ਼ਨ ਇਹ ਸ਼ੋਅ ਕਰਦੀ ਆ ਕਿ ਇਹ ਆਮ ਆਦਮੀ ਪਾਰਟੀ ਤੋਂ ਹੀ ਅਜੇ ਤੱਕ ਡਰੇ ਹੋਏ ਰਾਹੁਲ ਗਾਂਧੀ ਹਾਰ ਗਏ ਮੇਠੀ ਤੋਂ। ਦੂਜੀ ਗੱਲ ਜਿਹੜੀ ਤੁਸੀਂ ਮਜੀਠੀਆ ਸਾਹਿਬ ਵਾਲੀ ਗੱਲ ਕੀਤੀ ਹੈ, ਕਾਂਗਰਸ ਦੇ ਬੁਲਾਰੇ ਨੇ, ਤੁਹਾਡੀ ਸਰਕਾਰ ਹੈ, ਚਲੋ ਅਸੀਂ ਤਾਂ ਫੇਲ ਹੋ ਗਏ, ਸਾਡੀ ਸਟ੍ਰੈਟਜੀ ਫੇਲ ਹੋ ਗਈ, ਅਸੀਂ ਮਾਫੀ ਵੀ ਮੰਗ ਲਈ, ਤੁਹਾਡੀ ਸਰਕਾਰ ਹੈ, ਤੁਹਾਡੇ ਕੋਲ ਸਾਰੀਆਂ ਇਨਫੋਰਸਮੈਂਟ ਏਜੰਸੀਜ਼ ਹੈਗੀਆਂ ਨੇ, ਤੁਸੀਂ ਸਬੂਤ ਦਿਓ, ਤੁਸੀਂ ਅਦਾਲਤ 'ਚ ਸਬੂਤ ਰੱਖੋ, ਤੁਸੀਂ ਫੜੋ ਮਜੀਠੀਆ ਨੂੰ, ਤੁਸੀਂ ਕਿਉਂ ਨਹੀਂ ਫੜਦੇ? ਅਗਰ ਉਹ ਨਸ਼ੇ ਦਾ ਤਸਕਰ ਹੈ, ਤੁਹਾਡੇ ਸਾਰੇ MLA, ਤੁਹਾਡੇ ਸਾਰੇ ਮਿਨਿਸਟਰ ਵਿਧਾਨ ਸਭਾ ਵਿੱਚ ਰੌਲਾ ਪਾਉਂਦੇ ਆ, ਤੁਸੀਂ ਸਟੇਜਾਂ ਤੋਂ ਬੋਲਦੇ ਹੋ, ਤੁਸੀਂ ਕਿਉਂ ਨਹੀਂ ਫੜਦੇ? ਤੁਸੀਂ ਮਜੀਠੀਆ ਨੂੰ ਫੜ ਕੇ FIR ਕਰਕੇ ਉਹਦੇ 'ਤੇ ਅੰਦਰ ਸੁੱਟੋ ਉਹਨੂੰ, ਇਹਦਾ ਮਤਲਬ ਤੁਸੀਂ ਨਾਲ ਮਿਲੇ ਹੋਏ ਹੋ, ਤੁਹਾਨੂੰ ਵੀ ਸਾਰੀ ਸਥਿਤੀ ਦਾ ਪਤਾ, ਇਸ ਕਰਕੇ ਟੀਵੀ 'ਤੇ ਬੈਠ ਕੇ ਲੋਕਾਂ ਨੂੰ ਗੁੰਮਰਾਹ ਨਾ ਕਰੋ। ਦੂਜੀ ਗੱਲ ਜਿਹੜੀ ਤੁਸੀਂ ਗੱਲ ਕਰੀ ਹੈ ਰਬੈਲੀਅਨਸ ਦੀ, ਅਗਰ ਮੈਂ ਤੁਹਾਨੂੰ ਇੱਕ ਇੱਕ ਕਰਕੇ ਲਿਸਟ ਗਿਣਾ ਦਿਆਂ, ਬਿਲਕੁਲ ਬਿਲਕੁਲ ਗਿਣਾਓ ਨਾ, ਦਿੱਲੀ ਤੋਂ ਲੈ ਕੇ ਜਿਹਦੇ 'ਚ ਕੁਮਾਰ ਵਿਸ਼ਵਾਸ, ਜਿਹਦੇ 'ਚ ਸ਼ਾਜੀਆ ਇਲਮੀ, ਜਿਹਦੇ 'ਚ ਮਨਤੀਰ ਸਿੰਘ ਧੀਰ, ਜਿਹਦੇ 'ਚ ਵਿਨੋਦ ਕੁਮਾਰ ਬਿੰਨੀ, ਇੱਦਾਂ ਦੇ ਬਹੁਤ ਸਾਰੇ ਲੋਕ ਨੇ, ਪੰਜਾਬ ਦੇ ਸਰਦਾਰ ਸੁੱਚਾ ਸਿੰਘ ਛੋਟੇਪੁਰ, ਗੁਰਪ੍ਰੀਤ ਘੁੱਗੀ, ਇੱਦਾਂ ਦੇ ਕਾਫੀ ਲੋਕ ਸਾਂਭ ਸਕੇ। ਮੈਂ ਉਹੀ ਤਾਂ ਮੈਂ ਦੱਸ ਰਿਹਾ, ਨਹੀਂ ਮੇਰੀ ਗੱਲ ਦੇਖੋ, ਪਹਿਲਾਂ ਮੇਰੀ ਗੱਲ, ਇਹ ਸਾਰੇ ਘੱਟੋ ਘੱਟ 15 ਜਾਂ 20 ਲੋਕ ਇੱਦਾਂ ਦੇ ਹੋਣਗੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਸਮੇਂ ਤੋਂ ਸਮੇਂ ਤੱਕ ਛੱਡਿਆ ਗਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀਆਂ। ਪਰ ਮੈਂ ਇੱਕ ਗੱਲ ਕਹਿੰਦਾ, ਛੱਡਣ ਵੇਲੇ ਕਿਹਾ ਕਿ ਕੁਛ ਹੈ, ਉਹ ਵੀ ਤਾਂ ਦੱਸੋ ਨਾ। ਦੇਖੋ ਜਿਹੜੇ, ਦੇਖੋ ਕਈ ਲੋਕਾਂ ਨੇ ਆਪਣੇ ਆਪਣੇ ਡਿਫਰੈਂਟ ਉਹਨਾਂ ਦੇ ਇਸ਼ੂਜ਼ ਨੇ, ਉਹਨਾਂ ਦੇ ਆਪਣੇ ਇੰਟਰਸਟ ਨੇ, ਉਹਨਾਂ ਦੇ ਆਪਣੇ ਐਲੀਗੇਸ਼ਨ ਸੀਗੇ। ਦੇਖੋ ਜਿਹੜੇ ਗੱਲ ਐਲੀਗੇਸ਼ਨ ਆਮ ਆਦਮੀ ਪਾਰਟੀ ਦੇ ਲੱਗੇ, ਤੁਹਾਡੇ ਚੈਨਲ ਤੇ ਬੈਠ ਕੇ ਵੀ ਲੋਕ ਪ੍ਰੈਸ ਕਾਨਫਰੰਸਾਂ ਕਰਦੇ ਰਹੇ ਨੇ, ਤੁਹਾਡੇ ਚੈਨਲ ਤੇ ਵੀ ਆਉਂਦੇ ਰਹੇ ਨੇ ਲੋਕ, ਲੋਕਾਂ ਨੇ ਕੀ ਸਾਡੇ ਕੋਲ, ਅਸੀਂ ਤਾਂ ਤੁਹਾਨੂੰ ਵੀ ਸਪੇਸ ਦਿੰਦੇ ਨਹੀਂ। ਦੇਖੋ ਬਿਲਕੁਲ, ਅਸੀਂ ਕਦੋਂ ਮਨਾ ਕਰ ਰਹੇ ਕਿ ਆਮ ਆਦਮੀ ਪਾਰਟੀ ਨਹੀਂ ਆਉਂਦੀ? ਸਾਡੇ ਤੇ ਐਲੀਗੇਸ਼ਨ, ਮੇਰਾ ਵੀਰ ਹੁਣ ਕਹਿ ਰਿਹਾ ਸੀ NRI ਤੋਂ ਫੰਡ ਇਕੱਠੇ ਕਰਕੇ, ਫਿਰ ਕਹਿ ਰਿਹਾ ਤੁਹਾਡੀ ਸਰਕਾਰ ਆ, ਤੁਸੀਂ ਇਨਵੈਸਟੀਗੇਸ਼ਨ ਕਰਾ ਲਓ, ਤੁਸੀਂ ਲਵੋ NRI ਤੋਂ ਐਫੀਡੈਵਿਟ, ਲਵੋ ਐਪਲੀਕੇਸ਼ਨ, ਲਵੋ FIR ਕਰੋ, ਸਾਡੇ ਤੇ ਐਲੀਗੇਸ਼ਨ ਲੱਗੇ ਕਿ ਅਸੀਂ ਕੁੜੀਆਂ ਨੂੰ ਐਕਸਪਲੋਇਟ ਕੀਤਾ ਸਾਡੀ ਪਾਰਟੀ ਦੇ ਕੁਝ ਲੋਕਾਂ ਨੇ, ਤੁਸੀਂ ਕਰੋ ਉਹਨਾਂ ਦੇ, ਕਿਹੜੀ ਕੁੜੀ ਮੈਨੂੰ ਦੱਸੋ, ਕਿਹੜੀ ਕੋਈ ਪੰਜਾਬ ਦੀ ਧੀ ਬਾਹਰ ਨਿਕਲ ਕੇ ਆਈ ਹੈ, ਕਿਹਨੇ ਕੋਈ FIR ਕਰਾਈ ਹੈ, ਕਿਹਨੇ ਕੋਈ ਸਾਡੇ ਤੇ ਐਲੀਗੇਸ਼ਨ ਲਾ ਕੇ ਐਪਲੀਕੇਸ਼ਨ ਦਿੱਤੀ ਹੈ, ਕੋਈ ਇਨਵੈਸਟੀਗੇਸ਼ਨ ਹੋਈ ਹੈ? ਅਗਰ ਜਸਟ ਫੋਰ ਦੀ ਸੇਕ ਆਫ ਐਲੀਗੇਸ਼ਨ ਤੁਸੀਂ ਮੀਡੀਆ ਦੇ ਵਿੱਚ ਜਾ ਕੇ ਇੱਕ ਆਮ ਆਦਮੀ ਪਾਰਟੀ ਦੀ ਬਦਨਾਮੀ ਕਰਨ ਦੇ ਲਈ, ਲੋਕਾਂ ਦੇ ਵਿੱਚ ਇੱਕ ਹਾਈਪ ਕ੍ਰੀਏਟ ਕਰਨ ਦੇ ਲਈ ਕਿ ਆਮ ਆਦਮੀ ਪਾਰਟੀ ਸਭ ਤੋਂ ਭ੍ਰਿਸ਼ਟ ਪਾਰਟੀ ਹੈ, ਤੇ ਕੌਣ ਕਰ ਰਿਹਾ? ਵਿਰੋਧੀ ਥੋੜੀ ਕਰ ਰਹੇ ਨੇ ਮਿੱਤਲ ਸਾਹਿਬ, ਜਿਹੜੇ ਤੁਹਾਡੀ ਪਾਰਟੀ ਤੋਂ ਆਪ ਤੋਂ ਨਿਕਲ ਕੇ ਜਾਂਦੇ ਨੇ। ਨਹੀਂ ਮੈਂ ਦੇਖੋ, ਉਹ ਪ੍ਰੈਸ ਕਾਨਫਰੰਸ ਕਰਕੇ ਕਰਦੇ ਨੇ, ਉਹ ਤੇ ਬਾਅਦ ਚ ਉਹਨਾਂ ਨੂੰ ਮੌਕਾ ਮਿਲਦਾ ਵਿਰੋਧੀਆਂ ਨੂੰ। ਗੱਲ ਇਹ ਆ, ਦੁੱਖ ਉਦੋਂ ਦਾ, ਦੇਖੋ ਜਿਹੜੇ ਵਿਰੋਧੀ ਨੇ ਸਾਡੇ ਉਹ ਕਰਨ, ਚਾਹੇ ਸਾਡੀ ਪਾਰਟੀ ਚੋਂ ਨਿਕਲ ਕੇ ਜਿਹੜੇ ਚਲੇ ਗਏ ਉਹ ਵੀ ਸਾਡੇ ਵਿਰੋਧੀ ਹੁੰਦੇ ਆ, ਉਹ ਵੀ ਕਰਨ। ਪਰ ਗੱਲ ਹੈ ਜਦੋਂ ਇੱਕ ਬਿਨਾਂ ਸਿਰ ਪੈਰ ਦੀ ਗੱਲ ਤੋਂ, ਬਿਨਾਂ ਬੇਸਲੈਸ ਇਸ਼ੂ ਤੋਂ ਆ ਕੇ ਮੀਡੀਆ ਉਹਨੂੰ ਤਵੱਜੋ ਦਿੰਦਾ, ਮੀਡੀਆ ਨੂੰ ਵਾਰ-ਵਾਰ ਬ੍ਰੇਕਿੰਗ ਨਿਊਜ਼ ਦੇ ਤੌਰ ਤੇ ਚਲਾਉਂਦਾ, ਪਰ ਜਦੋਂ ਕੋਈ ਸਾਡਾ MLA ਜਾਂ ਮੀਡੀਆ ਤੇ ਅਜੇ ਵੀ ਕਹਿ ਰਿਹਾ ਕਿ ਕੇਜਰੀਵਾਲ ਸਾਹਿਬ ਨੇ ਜੇ ਮੁਫਤ ਸਹੂਲਤ ਦਿੱਤੀ, ਮੀਡੀਆ ਉੱਥੇ ਵੀ ਗੱਲ ਤੇ ਫਿਰ ਤੁਹਾਡੇ ਲਈ ਨਹੀਂ। ਮੈਂ ਇਹ ਨਹੀਂ ਗੱਲ ਕਹਿ ਰਿਹਾ, ਦੇਖੋ ਨੈਗੇਟਿਵ ਇਸ਼ੂ ਨੂੰ ਤੁਸੀਂ, ਉਹ ਸਾਡੇ ਕੋਲ ਬੇਸ ਹੋਏਗਾ, ਉਹ ਤਾਂ ਤੁਸੀਂ ਕੋਈ ਇਨਵੈਸਟੀਗੇਸ਼ਨ ਕਰੋਗੇ ਜਾ ਕੇ ਦਿੱਲੀ ਦੇ ਵਿੱਚ ਕਿ ਦਿੱਤੀ ਆ ਜਾਂ ਨਹੀਂ ਦਿੱਤੀ, ਕਿੰਨੇ ਪਰਸੈਂਟ ਲੋਕਾਂ ਨੂੰ ਦਿੱਤੀ ਆ, ਉਹ ਚਲਾਉਂਗੇ। ਪਰ ਇੱਕ ਬੰਦਾ ਕਹਿ ਰਿਹਾ ਜੀ ਫਲਾਣਾ ਫਲਾਣੇ ਬੰਦੇ ਨੇ ਪੈਸੇ ਲੈਲੇ, ਮੈਂ ਕਹਿੰਦਾ ਜੀ ਫਲਾਣੇ MLA ਨੇ ਇੰਨੇ ਪੈਸੇ ਲੈਲੇ ਕਾਂਗਰਸ ਦੇ, ਮੈਂ ਕਿਸੇ ਕਾਂਗਰਸ ਦੇ ਬੜੇ ਬੜੇ ਨਾਮ ਸਵਾਲ ਕੋੜਾ ਹੁੰਦਾ ਫਿਰ ਮੀਡੀਆ ਤੇ ਸਵਾਲ ਕਿਉਂ ਚੁੱਕਦੇ? ਮੀਡੀਆ ਦਾ ਸਵਾਲ ਇਸ ਕਰਕੇ, ਮੈਨੂੰ ਲੱਗ ਰਿਹਾ ਕਿ ਪਿਛਲੇ 4 ਸਾਲਾਂ ਤੋਂ ਆਮ ਆਦਮੀ ਪਾਰਟੀ ਨੇ ਕੰਮ ਜ਼ਿਆਦਾ ਕੀਤਾ। ਨਹੀਂ ਨਹੀਂ ਨਵਨੀਤ ਜੀ, ਮੈਂ ਇਹ ਗੱਲ ਕਹਿ ਰਿਹਾ ਮੋਡਸ ਅਪਰੈਂਡੀ ਕਿ ਆਹ ਲੋਕਾਂ ਦੇ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਹੋ? ਮੈਂ ਜਿਹੜੇ 20-25 ਲੋਕ ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ ਸੀ, ਅੱਜ ਉਹ ਕਿੱਥੇ ਨੇ? ਅੱਜ ਤੁਸੀਂ ਡਾਕਟਰ ਗਾਂਧੀ ਚਾਹੇ ਜਗਿੰਦਰ ਯਾਦਵ ਵਰਗੇ ਲੋਕ ਨੇ, ਉਹ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਛੱਡਿਆ, ਅੱਜ ਅਰਵਿੰਦ ਕੇਜਰੀਵਾਲ ਜੀ ਤਾਂ ਆਪਣੇ ਮਿਸ਼ਨ 'ਚ ਲੱਗੇ ਹੋਏ ਨੇ। ਜਿਹੜੇ ਮਿਸ਼ਨ ਲਈ ਉਹ ਲੋਕਾਂ ਦੇ ਲਈ ਆਏ, ਉਹ ਲੋਕ ਦਿੱਲੀ ਦੇ ਲੋਕਾਂ ਲਈ ਕੰਮ ਕਰ ਰਹੇ ਨੇ। ਦਿੱਲੀ ਦੇ ਲੋਕਾਂ ਲਈ ਸਕੂਲ, ਐਜੂਕੇਸ਼ਨ, ਹੈਲਥ, ਬਿਜਲੀ ਦਾ ਰੇਟ ਨਹੀਂ ਅਜੇ ਤੱਕ ਵਧਿਆ। ਤੁਸੀਂ ਦੇਖੋ ਪੰਜਾਬ ਵਿੱਚ ਕਿੰਨੇ ਰੇਟ ਵਧ ਗਏ, ਤੁਸੀਂ ਦੱਸੋ ਮੈਨੂੰ, ਤੁਸੀਂ ਕੰਪੇਅਰ ਕਰਕੇ ਤਾਂ ਸ਼ੋਅ ਕਰੋ, ਤੁਸੀਂ ਕੰਪੇਅਰ ਕਰੋ, ਤੁਸੀਂ ਦਿੱਲੀ ਦੇ ਵਿੱਚ ਜਾ ਕੇ ਦਿੱਲੀ 'ਚ ਸੀਟ ਨਹੀਂ ਆਈ ਸੱਚੋ। ਦੇਖੋ ਕੀ ਅੱਛਾ, ਪੰਜਾਬ ਦੇ ਵਿੱਚ ਸੀਟਾਂ 8 ਆ ਗਈਆਂ ਕਾਂਗਰਸ ਨੇ, ਤਾਂ ਮਤਲਬ ਪੰਜਾਬ ਦੇ ਵਿੱਚ ਸਾਰੇ ਕੰਮ ਹੋ ਗਏ? ਕੀ ਇਹ ਸਰਟੀਫਿਕੇਟ ਮੰਨਦੇ ਹੋ ਕਿ ਪੰਜਾਬ ਦਾ ਮੈਨੀਫੈਸਟੋ ਲਾਗੂ ਹੋ ਗਿਆ ਪੰਜਾਬ ਦੇ ਕਾਂਗਰਸ? ਨਹੀਂ, ਤੁਸੀਂ ਕੀ ਇਲੈਕਸ਼ਨ ਨੂੰ, ਕੀ ਇਲੈਕਸ਼ਨ ਨੂੰ ਇਸ ਚੀਜ਼ ਦਾ ਆਧਾਰ ਮੰਨਦੇ ਹੋ? ਕੀ ਇਲੈਕਸ਼ਨ ਇਸ ਚੀਜ਼ ਦਾ ਆਧਾਰ ਹੁੰਦੀ ਹੈ? ਕੀ ਲੋਕ ਦਾ ਆਧਾਰ ਹੈ? ਨਹੀਂ, ਇਲੈਕਸ਼ਨ ਦੇਖੋ, ਲੋਕ ਇਲੈਕਸ਼ਨ ਹਵਾ ਦੇ ਹਿਸਾਬ ਨਾਲ ਚੱਲਦੀ ਹੈ, ਲੋਕ ਕੁਝ ਹੋਰ ਸੋਚ ਕੇ ਕਈ ਵਾਰ ਵੋਟਾਂ ਪਾਉਂਦੇ ਆ, ਇਸ ਗੱਲ ਨੂੰ ਆਪਾਂ ਕਿਸੇ ਹੱਕ ਦੇ ਵਿੱਚ ਜਾਂ ਕਿਸੇ ਦੇ ਖਿਲਾਫ ਸਰਟੀਫਿਕੇਟ ਨਹੀਂ ਮੰਨਦੇ। ਪਰ ਮੈਂ ਇਹ ਗੱਲ ਕਹਿਣੀ ਜ਼ਰੂਰ ਚਾਹੁੰਦਾ ਕਿ
ਤੁਸੀਂ ਜਦੋਂ ਛੱਡ ਕੇ ਗਏ ਆਮ ਆਦਮੀ ਪਾਰਟੀ ਨੂੰ, ਤੁਸੀਂ ਲੋਕਾਂ ਲਈ ਕੀ ਕੀਤਾ, ਚਾਹੇ ਉਹ ਦਿੱਲੀ ਦੇ ਵਿੱਚ ਹੋਵੇ, ਚਾਹੇ ਪੰਜਾਬ ਦੇ ਵਿੱਚ ਹੋਵੇ, ਤੁਸੀਂ ਲੋਕਾਂ ਦੇ ਲਈ ਕਿਹੜੀ ਲੜਾਈ ਲੜੀ ਆ? ਅੱਜ ਅਰਵਿੰਦ ਕੇਜਰੀਵਾਲ ਲਗਾਤਾਰ ਆਪਣੀ ਲੜਾਈ ਲੜ ਰਹੇ ਨੇ, ਦਿੱਲੀ ਦੇ ਵਿੱਚ ਉਹਨਾਂ ਨੇ ਆਪਣੀ ਲੜਾਈ ਕੰਟੀਨਿਊ ਕੀਤੀ ਹੋਈ ਆ, ਉਹ ਲੋਕਾਂ ਦੇ ਲਈ ਕੰਮ ਕਰ ਰਹੇ ਨੇ। ਅੱਜ ਵੀ ਉਹਨਾਂ ਨੇ ਵੂਮੈਨ ਦੇ ਲਈ ਦਿੱਲੀ ਦੇ ਵਿੱਚ ਮੈਟਰੋ ਦਾ ਸਫ਼ਰ ਜਿਹੜਾ ਹੈਗਾ ਸਤੰਬਰ ਦੇ ਵਿੱਚੋਂ ਫ੍ਰੀ ਕਰਨ ਦੀ ਜਿਹੜਾ ਐਲਾਨ ਕੀਤਾ ਹੈਗਾ, ਪਰ ਤੁਸੀਂ ਕਿੱਥੇ ਖੜੇ ਹੋ? ਤੁਹਾਡੇ ਦਿਮਾਗ ਦੇ ਵਿੱਚ ਹਜੇ ਨਾ ਤਾਂ ਆਮ ਆਦਮੀ ਪਾਰਟੀ ਨਿਕਲ ਰਹੀ ਹੈ, ਨਾ ਅਰਵਿੰਦ ਕੇਜਰੀਵਾਲ ਨਿਕਲ ਰਹੇ ਨੇ। ਤੁਸੀਂ ਵੱਡੇ ਵੱਡੇ ਦਗਮਜੇ ਮਾਰਦੇ ਸੀਗੇ, ਅੱਜ ਸ਼ਾਜੀ ਆਲਮੀ ਬੀਜੇਪੀ ਜੁਆਇਨ ਕਰ ਗਈ, ਅੱਜ ਵਿਨੋਦ ਕੁਮਾਰ ਬਿੰਨੀ ਨੇ ਇਲੈਕਸ਼ਨ ਲੜ ਕੇ ਜਵਾਨ ਜੰਮ ਕਰਾ ਲਈ ਮਨੀਸ਼ ਸੋਦੀਆ ਦੇ ਖਿਲਾਫ, ਅੱਜ ਡਾਕਟਰ ਜਗਿੰਦਰ ਯਾਦਵ ਕਿੱਥੇ ਨੇਗੇ, ਅੱਜ ਡਾਕਟਰ ਗਾਂਧੀ ਕਿੱਥੇ ਨੇਗੇ, ਅੱਜ ਕੁਮਾਰ ਵਿਸ਼ਵਾਸ ਕਿੱਥੇ ਨੇਗੇ, ਜਿਹੜੇ ਵੱਡੇ ਵੱਡੇ ਹਤਾਸ਼ੀ ਕਹਾਉਂਦੇ ਸੀ ਸਟੇਜਾਂ ਤੋਂ ਬੋਲਦੇ ਸੀ, ਅੱਜ ਉਹ ਅਲੋਪ ਹੋ ਚੁੱਕੇ ਨੇ। ਇੱਕੋ ਇੱਕ ਅਰਵਿੰਦ ਕੇਜਰੀਵਾਲ ਜਿਹੜੇ ਹੈਗੇ ਨੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਵੀ, ਹਿੰਦੁਸਤਾਨ ਦੀ ਰਾਜਨੀਤੀ ਦੇ ਵਿੱਚ ਵੀ, ਧਰੁਵ ਤਾਰੇ ਵਾਂਗੂ ਚਮਕਦੇ ਨੇ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਹੈ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਗੱਲ ਇੰਨੀ ਦੇਰ ਤੋਂ ਲਗਭਗ 5 ਮਿੰਟ ਹੋ ਗਏ ਮਿੱਤਲ ਸਾਹਿਬ ਸਾਰਾ ਕਹਿ ਰਹੇ ਨੇ ਕਿ ਵੀ ਸਾਨੂੰ ਲੋੜ ਕਿਉਂ ਹੈਗੀ ਹੈ, ਕੀ ਸਿਚੁਏਸ਼ਨ ਹੋਈ ਹੈ, ਕਿਹੜੀ ਪਾਰਟੀ ਨੇ ਕੀ ਕੀਤਾ, ਸਾਰਾ ਇਹਨਾਂ ਪਿਛਲੇ 2.5 ਸਾਲਾਂ 'ਚ ਪੰਜਾਬ 'ਚ ਸਾਨੂੰ ਸਾਰਾ ਕੁਝ ਨਜ਼ਰ ਆ ਗਿਆ। ਇੱਕ ਸਿੱਧਾ ਜਿਹਾ ਸਮੀਕਰਨ ਕਹਿ ਲਓ ਜਾਂ ਸਿਚੁਏਸ਼ਨ ਕਹਿ ਲਓ, ਮੈਂ ਸਮਝ ਨਹੀਂ ਚਾਹੁੰਦਾ, ਇਹ ਕੋਸ਼ਿਸ਼ ਕਰ ਰਹੇ ਨੇ, ਪੰਜਾਬ ਦੀ ਕੋਰ ਕਮੇਟੀ ਉਦੋਂ ਬਣਾਤੀ ਜਦੋਂ ਖੁਦ ਮੁਖਤਿਆਰੀ ਦੀ ਗੱਲ ਹੋਈ, ਫੈਸਲੇ ਲੈਣ ਲੱਗ ਪਈ ਉਹ ਪੰਜਾਬ ਦੀ ਕੋਰ ਕਮੇਟੀ, ਉਮੀਦਵਾਰ ਉਹਨਾਂ ਨੇ ਡਿਸਾਈਡ ਕੀਤੇ ਜਿਵੇਂ ਕਿ ਕਿਹਾ ਗਿਆ, ਔਰ ਕਿਤੇ ਵੀ ਠੀਕ ਹੈ ਮੰਨ ਲਿਆ, ਪਰ ਲੱਗਦਾ ਕਿ ਹੁਣ ਪੰਜਾਬ ਦੀ ਜਿਹੜੀ ਕੋਰ ਕਮੇਟੀ ਹੈ, ਪ੍ਰਿੰਸੀਪਲ ਬੁੱਧ ਰਾਮ ਹੋ ਗਏ, ਬੀਬੀ ਮਾਣੂਕੇ ਹੋ ਗਏ ਜਾਂ ਹੋਰ ਲੀਡਰ ਜਿੰਨੇ ਨੇ, ਉਹ ਰੁੱਸਿਆਂ ਨੂੰ ਮਨਾਉਣ ਦੇ ਵਿੱਚ ਕਾਮਯਾਬ ਹੋ ਪਾਣਗੇ? ਦੇਖੋ ਇੱਦਾਂ ਹੈਗਾ, ਇਹ ਬੜਾ ਬੜਾ ਟਿਕਲਿਸ਼ ਜਿਹਾ ਕੁਐਸਚਨ ਹੈਗਾ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਡਿਫਰੈਂਸਿਸ ਸ਼ੁਰੂ ਹੋਏ ਸੀਗੇ ਇਹ ਸੀਗੇ ਕਿ ਕਿਆ ਅਸੀਂ ਇੰਡੀਪੈਂਡੈਂਟ ਯੂਨਿਟ ਤੌਰ 'ਤੇ ਕੰਮ ਕਰਨਾ ਹੈ ਜਾਂ ਅਸੀਂ ਸੈਂਟਰ ਲੀਡਰਸ਼ਿਪ ਦੇ ਪੂਰੇ ਅਧੀਨ ਹੋ ਕੇ ਕੰਮ ਕਰਨਾ, ਔਰ ਪੰਜਾਬ ਦੀ ਲੀਡਰਸ਼ਿਪ ਜਿਹੜੀ ਹੈ, ਕਿਉਂਕਿ ਪੰਜਾਬ 'ਚੋਂ ਹੀ 4 ਸੀਟਾਂ ਸੀਗੀਆਂ ਔਰ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਹੀ MLA ਇੰਨੇ ਜਿੱਤੇ, ਇਸ ਕਰਕੇ ਪੰਜਾਬ ਦਾ ਯੂਨਿਟ ਆਪਣੇ ਆਪ ਨੂੰ ਇੱਕ ਇੰਡੀਪੈਂਡੈਂਟ ਯੂਨਿਟ ਦੇ ਤੌਰ 'ਤੇ ਸਟੈਬਲਿਸ਼ ਕਰਨਾ ਚਾਹੁੰਦਾ ਸੀਗਾ ਕਿ ਹਰ ਰੋਜ਼ ਜਿਹੜਾ ਹੈਗਾ ਉੱਥੋਂ ਡਾਇਰੈਕਸ਼ਨ ਨਾ ਲਿੱਤੀ ਜਾਵੇ। ਠੀਕ ਹੈ, ਉਸ ਵੇਲੇ ਜਿਸ ਵੇਲੇ LOP ਜਿੱਥੋਂ ਹੁਣ ਲੜਾਈ ਸ਼ੁਰੂ ਹੋ ਗਈ, LOP ਜਿਸ ਵੇਲੇ ਬਦਲਿਆ, ਉਹ ਵੀ ਫੈਸਲਾ ਜਿਹੜਾ ਸੀਗਾ ਸੈਂਟਰ ਦਾ ਸੀਗਾ, ਚਾਹੇ ਉਹ ਕਿਸੇ ਵੀ ਸੂਰਤ ਦੇ ਵਿੱਚ ਉਹ ਇੰਟਰਨਲ ਮਾਮਲਾ ਹੈ, ਬਦਲਣਾ ਨਹੀਂ ਬਦਲਣਾ, ਲੇਕਿਨ ਉਹਦਾ ਰੈਪਰਕਸ਼ਨ ਕੀ ਹੋਈ ਹੈ? ਦੇਖੋ ਰੈਪਰਕਸ਼ਨ ਉਹਦੀ ਹੋਈ ਹੈ, ਜਿਹੜੀ ਮਿੱਤਲ ਸਾਹਿਬ ਨੇ ਗੱਲ ਕੀਤੀ ਹੈ ਨਾ, ਮੈਂ ਉਹਨੂੰ ਇੱਕ ਡਿਫਰੈਂਟ ਤਰੀਕੇ ਦੇ ਨਾਲ ਹੋਰ ਕਹਿਣਾ। ਦੇਖੋ ਹਰ ਪਾਰਟੀ 5 ਸਾਲ ਪੁਰਾਣੀ ਪਾਰਟੀ ਹੈ, ਪਾਰਟੀ ਦਾ ਜਿਹੜਾ ਮੁੱਢ ਹੈ ਆਈਡੀਲੋਗ ਜਿਹੜੇ ਸੀਗੇ, ਆਈਡੀਲੋਗ ਛੱਡ ਕੇ ਚੜੇ ਗਏ ਪਹਿਲਾਂ ਤਾਂ, ਚਾਹੇ ਉਹ ਭੂਸ਼ਣ ਸਾਹਿਬ ਸੀਗੇ, ਚਾਹੇ ਉਹ ਯੋਗਿੰਦਰ ਯਾਦਵ ਸੀਗੇ, ਈਵਨ ਕਿਰਨ ਬੇਦੀ ਤੱਕ ਜਿਹੜੇ ਸੀਗੇ, ਉਹ ਸਭ ਨਿਕਲ ਕੇ ਪਰੇ ਹੋ ਗਏ ਔਰ ਉਹ ਆਪਣੀਆਂ ਆਪਣੀਆਂ ਦੂਸਰੀ ਪਾਰਟੀਆਂ ਜਾ ਕੇ ਸਟੈਬਲਿਸ਼ ਹੋ ਗਏ, ਉਹ ਕਿਉਂ ਵਾਪਸ ਆਉਣਗੇ? ਜਿਹੜੇ ਦੂਸਰੀਆਂ ਪਾਰਟੀਆਂ ਚਲੇ ਗਏ ਉਹ ਵਾਪਸ ਕਿਉਂ ਆਉਣਗੇ? ਉੱਥੇ ਉਹਨਾਂ ਨੂੰ ਸਪੇਸ ਮਿਲ ਗਈ ਹੈ। ਜਿੱਥੇ ਤੱਕ ਪੰਜਾਬ ਦਾ ਸਵਾਲ ਹੈ, ਪੰਜਾਬ ਦੇ ਵਿੱਚ ਵਰਕਰ ਤੁਹਾਡੇ ਕੋਲ ਪਹਿਲੇ ਨਹੀਂ ਹੈ, ਵਲੰਟਰੀ ਲੋਕਾਂ ਨੇ ਕੰਮ ਕੀਤਾ, ਉਹ ਵਲੰਟਰੀ ਕੰਮ ਕਰਨ ਦੇ ਵਿੱਚ ਤੁਸੀਂ ਸੰਭਾਲ ਨਹੀਂ ਪਾਏ। ਵਰਕਰ ਜਿਹੜਾ ਹੈਗਾ ਗਰਾਊਂਡ ਲੈਵਲ ਤੇ, ਜਿਹਨੇ ਤੁਹਾਡੀ ਪਾਰਟੀ ਦੀ ਆਈਡੀਓਲੋਜੀ ਨੂੰ ਸਪਰੈਡ ਕਰਨਾ ਹੈ ਲੋਕਾਂ ਦੇ ਵਿੱਚ, ਬੂਥ ਲੈਵਲ ਤੇ, ਮਹੱਲਾ ਲੈਵਲ ਤੇ, ਉਹ ਤੁਹਾਡੇ ਕੋਲ ਹੈ ਨਹੀਂ। ਤੁਸੀਂ ਲੀਡਰ ਹੀ ਲੀਡਰ ਸਾਰੇ ਇਕੱਠੇ ਹੋ ਗਏ ਔਰ ਉਹ ਆਪਸ 'ਚ ਲੜ ਪਏ, ਉਹਦੇ ਨਾਲ ਕੀ ਹੋ ਗਿਆ? ਲੋਕਾਂ ਨੇ ਦੇਖਿਆ ਵੀ ਇਹ ਤਾਂ ਗੱਲ ਬਣ ਨਹੀਂ ਰਹੀ, ਵੀ ਅਸੀਂ ਤਾਂ ਇਹਨਾਂ ਨੂੰ ਐਜ਼ ਏ ਥਰਡ ਫਰੰਟ ਜਾਂ ਤੀਸਰਾ ਵਿਕਲਪ ਚਾਹੁੰਦੇ ਸੀਗੇ, ਲੇਕਿਨ ਉਹ ਉਸ ਚੀਜ਼ ਨੂੰ ਜਾਂ ਤਾਂ ਸੰਭਾਲ ਨਹੀਂ ਪਾਏ, ਆਪਸ 'ਚ ਲੜ ਪਏ। ਜੇ ਉਸ ਚੀਜ਼ ਨੂੰ ਇਕੱਠੇ ਕਰਨਾ ਜਿਹੜਾ ਹੈਗਾ ਬਹੁਤ ਔਖਾ ਹੈ, ਇਕੱਠੇ ਕਰਨਾ ਇਸ ਕਰਕੇ ਔਖਾ ਹੈਗਾ ਕਿ ਇਕੱਠਾ ਜਾਂ ਤਾਂ ਇਸ ਕਰਕੇ ਹੁੰਦਾ ਵੀ ਪਾਵਰ ਹੈ ਤੁਹਾਡੇ ਕੋਲ, ਲੋਕ ਆਕਰਸ਼ਿਤ ਹੋ ਗਏ ਇਕੱਠੇ ਹੋਣਗੇ, ਜਾਂ ਤੁਹਾਡੀ ਆਈਡੀਓਲੋਜੀ ਦੇ ਵਿੱਚ ਇੰਨੀ ਜ਼ਿਆਦਾ ਪਕੜ ਹੈ ਕਿ ਤੁਸੀਂ ਇਕੱਠੇ ਹੋ ਗਏ। ਉਹ ਦੋਨੋਂ ਚੀਜ਼ਾਂ ਆਮ ਆਦਮੀ ਪਾਰਟੀ 'ਚ ਇਸ ਵੇਲੇ ਨਹੀਂ ਹੈਗੀਆਂ, ਕਿਉਂਕਿ ਤੁਹਾਡੇ MLA ਜਦ ਖੇਰੂ ਖੋਰੂ ਹੋਏ ਫਿਰਦੇ ਹੈ, ਤੁਹਾਡੇ ਲੀਡਰ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦਾ ਇੱਥੇ ਮੁੱਢ ਬੰਨਿਆ ਉਹ ਹੀ ਛੱਡ ਕੇ ਚਲੇ ਗਏ ਹੈ, ਔਰ ਫਿਰ ਜਿਹੜੇ ਵਾਪਸ ਆਉਣਗੇ ਉਹ ਕਹਿਣਗੇ ਭਾਈ ਸਾਹਿਬ ਕਿਉਂ ਵਾਪਸ ਆਈਏ, ਦੱਸੋ ਸਾਨੂੰ ਕੀ ਮਿਲੇਗਾ? ਜਦ ਉਹਨਾਂ ਨੂੰ ਕੋਈ ਉਮੀਦ ਨਹੀਂ ਨਜ਼ਰ ਆਏਗੀ ਤਾਂ ਬੜਾ ਮੁਸ਼ਕਿਲ ਹੋ ਜਾਏਗਾ। ਇਸ ਕਰਕੇ ਮੈਂ ਕਿਹਾ ਵੀ ਇੱਕ ਬਹੁਤ ਵੱਡਾ ਚੈਲੇਂਜ ਹੈ ਸੈਂਟਰਲ ਲੀਡਰਸ਼ਿਪ ਵਾਸਤੇ ਵੀ ਔਰ ਪੰਜਾਬ ਦੀ ਇਕਾਈ ਵਾਸਤੇ ਵੀ। ਮਿੱਤਲ ਸਾਹਿਬ ਇਸ ਗੱਲ ਨੂੰ ਐਗਰੀ ਕਰਨਗੇ ਕਿ ਪੰਜਾਬ ਦੀ ਇਕਾਈ ਵਾਸਤੇ ਵੀ ਇੱਕ ਬਹੁਤ ਵੱਡਾ ਚੈਲੇਂਜ ਹੈ ਕਿ ਜਿਹੜੇ ਉਹ ਕਿਸ ਸ਼ਰਤ ਤੇ ਆਉਣਗੇ ਔਰ ਕਿਉਂ ਆਉਣਗੇ, ਉਹਨਾਂ ਨੂੰ ਕਿਵੇਂ ਕਨਵਿੰਸ ਕਰੋਗੇ ਕਿ ਤੁਸੀਂ ਵਾਪਸ ਆਓ, ਉਹਦੇ 'ਚ ਹੀ ਸਾਡਾ ਫਾਇਦਾ। ਇਹ ਬਹੁਤ ਵੱਡਾ ਚੈਲੇਂਜ ਹੈ। ਨਵਨੀਤ ਜੀ, ਪ੍ਰੋਫੈਸਰ ਸਾਹਿਬ ਐਨਾਲਾਈਜ਼ ਦਾ ਹੋਲ ਸਿਚੁਏਸ਼ਨ ਬਹੁਤ ਸਾਇੰਟੀਫਿਕ ਤਰੀਕੇ ਤੇ ਪ੍ਰੋਫੈਸਰ ਸਾਹਿਬ ਨੇ ਐਨਾਲਾਈਜ਼ ਕਰਤਾ ਕਿ ਹੁਣ ਇਹ ਆਪ ਦਾ ਜੋ ਭਵਿੱਖ ਹੈ ਉਹ ਬਿਲਕੁਲ ਅੰਧਕਾਰ ਮੈਂ ਇਹਨਾਂ ਨੂੰ ਬੜਾ ਸਾਇੰਟੀਫਿਕ ਤਰੀਕੇ ਸਿਰ ਦੱਸਿਆ ਕਿ ਉਹ ਤੁਹਾਡੇ ਕੋਲ ਕਿਉਂ ਆਉਂਗੇ। ਇਹ ਮਿੱਤਲ ਸਾਹਿਬ ਕਹਿੰਦੇ ਕਿ ਸਾਡੇ ਕਾਰਜਕਰਤਾ ਦੀ, ਪ੍ਰੋਫੈਸਰ ਸਾਹਿਬ ਦੇਖੋ ਇਹ ਕੋਈ ਪੋਲੀਟੀਕਲ ਆਦਮੀ ਨਹੀਂ, ਅਸੀਂ ਤਾਂ ਚਲੋ ਪੋਲੀਟੀਕਲ ਇਹਨਾਂ ਨੇ ਬੜਾ ਅੱਛਾ ਚੰਗਾ ਐਨਾਲਾਈਜ਼ ਕੀਆ ਹੈ ਕਿ ਫਿਊਚਰ ਆਪ ਦਾ, ਪੰਜਾਬ ਔਰ ਸੈਂਟਰ ਦਾ ਤਾਂ ਟਸਲ ਸ਼ੁਰੂ ਦਿੱਤੋ ਸੀ, ਬਿਕੋਜ਼ ਜੋ ਵੀ 4 MP ਇਹਨਾਂ ਦੇ ਬਣੇ ਸੀ
ਉਹ ਸੈਂਟਰ ਦਾ ਕੋਈ ਕੰਟਰੀਬਿਊਸ਼ਨ ਥਾ ਹੀ ਨਹੀਂ ਉੱਥੇ, ਉਹ ਆਪਣੇ ਦਮ ਤੇ ਬਣੇ ਸੀ, ਬਟ ਉੱਥੇ ਹੁਕਮ ਆਉਂਦਾ ਸੀ ਅਰਵਿੰਦ ਦਾ। ਤੋ ਪ੍ਰੋਫੈਸਰ ਸਾਹਿਬ ਦਾ ਜਿਹੜਾ ਅੰਕਲਨ ਕੀਤਾ ਹੈ ਬੜਾ ਸਾਇੰਟਿਫਿਕ, ਮਿੱਤਲ ਸਾਹਿਬ ਇਹਨਾਂ ਨੂੰ ਮੰਨ ਕੇ ਆਰਾਮ ਨਾਲ ਆਪਣੇ ਘਰ ਬੈਠ ਜਾ, ਹੁਣ ਛੱਡੋ ਪੋਲੀਟਿਕਸ, ਤੁਹਾਡੇ ਬਸ ਦੀ ਨਹੀਂ ਹੈ, ਇਹ ਮੇਰਾ ਕਹਿਣਾ। ਠੀਕ ਹੈ, ਗੁਰਸੀ ਸਾਹਿਬ ਅਖੀਰਲਾ ਕਮੈਂਟ ਹੈ ਚਰਚਾ ਦਾ, ਉਹਨਾਂ ਨੇ ਤਾਂ ਕਹਿਤਾ ਤੁਸੀਂ ਘਰ ਬਹਿ ਜਾਓ, ਹੁਣ ਖਤਮ ਹੈ ਸਾਰਾ ਕੁਛ। ਗਰੁੱਪ ਸੀ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ, ਪੰਜਾਬੀਅਤ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ, ਜੋ ਕਿ ਹੁਣ ਪੰਜਾਬ ਦੇ ਲੋਕਾਂ ਨੂੰ ਇਹਨਾਂ ਦਾ ਸੱਚ ਸਾਹਮਣੇ ਆ ਗਿਆ। ਇਹ ਜਿੰਨਾ ਮਰਜ਼ੀ ਰੌਲਾ ਪਾ ਲੈਣ, ਜਿੰਨਾ ਮਰਜ਼ੀ ਜੋ ਮਰਜ਼ੀ ਕਰ ਲੈਣ, ਇਹਨਾਂ ਦਾ ਹੁਣ ਕੁਛ ਨਹੀਂ ਬਣਨਾ ਪੰਜਾਬ ਦੇ ਵਿੱਚ। ਔਰ ਲੋਕਾਂ ਦੇ ਸਾਹਮਣੇ ਇਹ ਨੰਗੇ ਹੋ ਚੁੱਕੇ ਹੈ, ਚੰਗੀ ਤਰ੍ਹਾਂ ਲੋਕਾਂ ਨੂੰ ਪਤਾ ਹੈ ਕਿ ਇਹਨਾਂ ਦਾ ਇੰਟਰਸਟ ਕੀ ਸੀਗਾ। ਔਰ ਹੁਣ ਇਹਨਾਂ ਦੇ ਜਿਹੜੇ ਚਿੱਠੇ ਨੇ ਖੁੱਲ ਚੁੱਕੇ ਨੇ। ਮੈਂ ਇੱਕ ਐਗਜ਼ਾਮਪਲ ਦੇਵਾਂਗਾ, ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਜਿਹੜੇ ਇਸ ਵਾਰ ਸ੍ਰੀ ਮਾਨ ਜੀ ਲੜੇ ਸੀਗੇ, ਉਹ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਸੀਗੇ, ਤੇ ਮੈਨੂੰ ਉਹ ਵੀ ਦਿਨ ਯਾਦ ਹੈ ਕਿ ਉਹ ਕੁਰਸੀ ਤੇ ਬੈਠਣ ਦੇ ਲਾਲਚ ਉਹਨਾਂ ਨੂੰ ਇੰਨਾ ਹੁੰਦਾ ਸੀ ਵੀ ਮੇਰੀ ਫੋਟੋ ਕਿਤੇ ਅਖਬਾਰ ਚ ਆ ਜੇ। ਉਸੇ ਕਰਕੇ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰਕੇ ਮੈਂਬਰ ਪਾਰਲੀਮੈਂਟ ਦੀ ਉਹਨਾਂ ਟਿਕਟ ਮਿਲੀ। ਔਰ ਮੈਨੂੰ ਪਤਾ, ਤੁਸੀਂ ਸਭ ਨੂੰ ਪਤਾ ਉਹਨਾਂ ਨੂੰ ਕਿੰਨੀਆਂ ਵੋਟਾਂ ਪਈਆਂ, ਬੜੇ ਸ਼ਾਨਦਾਰ ਉਹਨਾਂ ਨੇ ਆਪਣੀ ਜਮਾਨਤ ਜ਼ਬਤ ਕਰਵਾਈ ਹੈ। ਸੋ ਇਹਨਾਂ ਦੇ ਸਾਰੇ ਕੈਂਡੀਡੇਟਾਂ ਦਾ ਇੱਦਾਂ ਹੀ ਹਾਲ ਹੋਣਾ ਹੈ, ਬੇਸਿਕਲੀ ਇਹ ਠੱਗਾਂ ਦਾ ਟੋਲਾ, ਕੁਛ ਨਹੀਂ ਹੋਣਾ ਇਹਨਾਂ ਦਾ, ਇਹ ਮੈਂ ਤੁਹਾਨੂੰ ਗਰੰਟੀ ਦਾ ਕਹਿੰਦਾ। ਸਵਾਲ ਵੱਡਾ ਇਹ ਕਿ ਠੱਗਾਂ ਦਾ ਟੋਲਾ ਹੈ ਕਿਹੜਾ ਹੁਣ? ਜੇ ਗੌਰਸੀ ਸਾਹਿਬ ਸਵਾਲ ਹੈ, ਕਹਿੰਦੇ ਕਿ ਜੀ 2 ਸਾਲ ਦੀ ਸਰਕਾਰ ਹੋ ਗਈ, ਉਹ ਕੰਮ ਕਿੰਨੇ ਪੂਰੇ, ਫਿਰ ਮੈਨੂੰ ਮਿੱਤਲ ਸਾਹਿਬ ਬਿਹਤਰ ਜਵਾਬ ਦੇ ਪਾਉਣਗੇ। ਲਿਆ ਪਰ ਮਿੱਤਲ ਸਾਹਿਬ ਜਿਹੜੀ ਗੱਲ ਉਹਨੇ ਪ੍ਰੋਫੈਸਰ ਸਾਹਿਬ ਵੀ ਕਰ ਰਹੇ ਸੀ, ਮੈਂ ਉਹਦਾ ਜਵਾਬ ਤੁਹਾਡੇ ਤੋਂ ਚਾਹਾਂਗਾ। ਬੜਾ ਤਰੀਕੇ ਦਾ ਇੱਕ ਇਹਨਾਂ ਨੇ ਵਿਸ਼ਲੇਸ਼ਣ ਕੀਤਾ ਕਿ ਬਈ ਵਜ੍ਹਾ ਕੀ ਰਹੀ ਹੈ, ਸਿਚੁਏਸ਼ਨ ਕੀ ਰਹੀਗੀ, ਔਰ ਹੁਣ ਹਾਲਾਤ ਕੀ ਨੇ। ਜਦੋਂ ਬੰਦਾ ਫਿਊਚਰ ਦੀ ਗੱਲ ਕਰਦਾ ਤਾਂ ਸੋਚਦਾ ਕਿ ਪਿਛੋਕੜ ਕੀ ਰਿਹਾ, ਪਹਿਲਾਂ ਉਹਦੇ 'ਤੇ ਵੀ ਨਜ਼ਰ ਪਾ ਰਹੀ ਹੈ। ਦੇਖੋ, ਚਾਹੇ ਕਿਰਨ ਬੇਦੀ ਨੇ, ਚਾਹੇ ਜਨਰਲ ਵੀਕੇ ਸਿੰਘ ਨੇ, ਜਾਂ ਬਾਬਾ ਰਾਮਦੇਵ ਵੀ ਉਦੋਂ ਅੰਧਾ ਅੰਦੋਲਨ ਦੇ ਵਿੱਚ ਉਹਨਾਂ ਨੇ ਪਾਰਟੀਸਪੇਟ ਕੀਤਾ। ਇਹ 3-4 ਜਿਹੜੇ ਲੋਕ ਸੀਗੇ, ਇਹ ਇਹਨਾਂ ਦੇ ਪਿੱਛੇ ਨਾ ਕਿਤੇ ਨਾ ਕਿਤੇ ਉਸ ਟਾਈਮ 'ਤੇ RSS ਦੀ ਬੈਕਿੰਗ ਸੀ, ਕਿਤੇ ਨਾ ਕਿਤੇ BJP ਨਾਲ ਇਹ ਅਟੈਚ ਸੀਗੇ। ਦੇਖੋ, ਨਾ ਤਾਂ ਜਨਰਲ ਵੀਕੇ ਸਿੰਘ ਨਾ ਕਿਰਨ ਬੇਦੀ ਕਦੇ ਵੀ ਆਮ ਆਦਮੀ ਪਾਰਟੀ ਦਾ ਹਿੱਸਾ ਨਹੀਂ ਰਹੇ, ਉਹ ਸਿਰਫ ਇੱਕ ਅੰਦੋਲਨ ਦਾ ਹਿੱਸਾ ਸੀਗੇ। ਅੰਦੋਲਨ ਤੋਂ ਸਟੇਜ ਤੋਂ ਆਏ, ਆਪਣਾ ਚਿਹਰਾ ਚਮਕਾਇਆ, ਉਸ ਤੋਂ ਬਾਅਦ ਆਪਣਾ ਜਨਰਲ ਵੀਕੇ ਸਿੰਘ ਨੇ BJP ਕਿਰਨ ਬੇਦੀ ਨੇ ਨਹੀਂ, ਅਸੀਂ ਤਾਂ ਆਪਣੀ ਆਈਡੋਲੋਜੀ ਤਾਂ ਕਾਇਮ ਆ, ਅਸੀਂ ਸਿਆਸੀ ਪਾਰਟੀ ਉਸ ਅੰਦੋਲਨ ਤੋਂ ਨਿਕਲੀ ਨਹੀਂ। ਸਵਾਲ ਤੇ ਇਹ ਵੀ ਉੱਠਦੇ ਨੇ, ਦੇਖੋ ਆਮ ਆਦਮੀ ਪਾਰਟੀ ਨਿਕਲੀ ਆ, ਜਿਹੜੀ ਅੰਦੋਲਨ ਤੇ ਗੱਲਾਂ ਕਰਦੀ ਸੀ ਆਮ ਆਦਮੀ ਪਾਰਟੀ, ਅੱਜ ਵੀ ਉਸੇ ਗੱਲ ਤੇ ਖੜੀ ਆ। ਆਮ ਆਦਮੀ ਪਾਰਟੀ ਦਿੱਲੀ 'ਚ ਸਰਕਾਰ ਬਣਾ ਕੇ ਲੋਕਾਂ ਨੂੰ ਇੱਕ ਵਧੀਆ ਪ੍ਰਸ਼ਾਸਨ ਦੇਣ ਦੀ ਜਿਹੜੀ ਇੱਕ ਕਵਾਇਦ ਦਿਖਾਈ ਹੈ ਲੋਕਾਂ ਨੂੰ, ਔਰ ਲੋਕ ਉਹਨੂੰ ਮੰਨ ਰਹੇ ਆ। ਲੋਕ ਅੱਜ ਵੀ ਦਿੱਲੀ ਦੇ ਲੋਕ ਮੰਨ ਰਹੇ ਆ, UNO ਤੱਕ WHO ਤੱਕ ਦੇ ਲੋਕ ਆ ਕੇ ਉਸ ਚੀਜ਼ ਨੂੰ ਦੇਖ ਕੇ ਗਏ ਆ। ਮਹੱਲਾ ਕਲੀਨਿਕ ਦਾ ਮਾਡਲ ਪੂਰੀ ਦੁਨੀਆ ਦੇ ਵਿੱਚ ਫੇਮਸ ਹੋ ਚੁੱਕਿਆ। ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ, ਮੈਂ ਕੰਮ ਤੋਂ ਇਲਾਵਾ ਗੱਲ ਪਾਰਟੀ ਦੇ ਸੰਗਠਨ ਦੀ ਕਰ ਰਿਹਾ। ਦਿੱਲੀ ਮਾਡਲ ਥੋੜੀ ਸੀ ਲੈ ਕੇ ਪੰਜਾਬ 'ਚ ਵੀ ਆਏ, ਪਰ ਕੀ ਹੋਇਆ ਇੱਕ ਸੀਟ। ਮੈਂ ਗੱਲ ਪਾਰਟੀ ਦੀ ਕਰ ਰਿਹਾ, ਪਾਰਟੀ ਕਿਉਂ ਨਹੀਂ ਸਾਂਭ ਪਾ ਰਹੇ, ਕਿਉਂ ਵਾਪਸ ਪੁਰਾਣੇ ਦੀ ਕਵਾਇਦ ਹੈ, ਨਵਾਂ ਕਿਉਂ ਕੋਈ ਕਿਉਂ ਨਹੀਂ ਤੁਹਾਡੇ ਵੱਲ ਜਾ ਰਹੇ ਹੋ ਜੋ 2017 ਤੋਂ ਪਹਿਲੇ ਆਏ ਸੀ। ਅਗਰ ਕਿਰਨ ਬੇਦੀ ਉਸ ਟਾਈਮ ਸਟੇਜ ਤੋਂ ਖੜ ਕੇ ਅੰਨਾ ਹਜ਼ਾਰੇ ਦੇ ਸਟੇਜ ਤੋਂ ਖੜ ਕੇ ਪਰਿਵਾਰਵਾਦ ਦੇ ਅਗੇਂਸਟ ਬੋਲਦੀ ਸੀ, ਤੇ ਕਿ ਅੱਜ BJP ਦੇ ਵਿੱਚ ਪਰਿਵਾਰਵਾਦ ਖਤਮ ਹੋ ਗਿਆ, ਅੱਜ BJP ਦੀ ਗਵਰਨਰ ਦੀ ਸਹੂਲਤ ਜਾ ਕੇ ਪੌਂਡੀਚੇਰੀ ਦੇ ਵਿੱਚ ਉਹਨਾਂ ਨੂੰ ਗਵਰਨਰ ਲਾਇਆ BJP ਨੇ, ਤਾਂ ਅੱਜ ਉਹ ਪਰਿਵਾਰਵਾਦ ਦੇ ਖਿਲਾਫ ਕਿਉਂ ਨਹੀਂ ਗੱਲ ਕਰ ਰਹੇ? ਅੱਜ ਜਨਰਲ ਵੀਕੇ ਸਿੰਘ ਕਿੱਥੇ ਨੇ? ਇਸ ਕਰਕੇ ਮੈਂ ਕਹਿ ਰਿਹਾ ਕਿ ਇਹਨਾਂ ਲੋਕਾਂ ਦੇ ਆਪਣੇ ਆਪਣੇ ਇੰਟਰਸਟ ਨੇ। ਜਦੋਂ ਕਿਸੇ ਦਾ ਆਪਣਾ ਇੰਟਰਸਟ ਕਿਸੇ ਲੋਕਾਂ ਦੇ ਹਿੱਤ ਤੋਂ ਉੱਪਰ ਹੋ ਜਾਏਗਾ, ਤਾਂ ਉਹ ਲੋਕ ਕਿਸੇ ਵੀ ਆਈਡੀਓਲੋਜੀ ਦੇ ਨਾਲ ਕਿਸੇ ਵੀ ਆਈਡੀਓਲੋਜੀ ਦੇ ਨਾਲ ਨਹੀਂ ਲੜ ਸਕਦੇ। ਜਿਹੜੇ ਹਿੱਤ ਦੀ ਗੱਲ ਆ ਰਹੀ ਹੈ, ਮੇਰੇ ਕੋਲ ਤੁਸੀਂ ਗੱਲ ਕਰ ਰਹੇ ਹੋ, ਇਹਨਾਂ ਦੀ ਇੱਕ ਹੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਜਿਹੜੇ ਵੀ ਸਾਡੇ MLA ਜਾਂ ਜਿਹੜੇ ਵੀ ਸਾਡੇ ਬਾਗੀ ਲੋਕ ਨੇ, ਉਹ ਸੈਂਟਰ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਤੇ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਦੀ ਅਗਵਾਈ ਕਬੂਲਣਗੇ, ਉਹਨਾਂ ਦਾ ਅਸੀਂ ਵੈਲਕਮ ਕਰ ਰਹੇ ਹਾਂ। ਖੈਰਾ ਸਾਹਿਬ ਦਾ ਵੈਲਕਮ ਨਹੀਂ ਹੈ, ਨਹੀਂ ਬਿਲਕੁਲ ਨਹੀਂ, ਖੈਰਾ ਸਾਹਿਬ ਦੀ ਦਰਵਾਜ਼ੇ ਸ਼ਵਿੰਦਰ। ਦੇਖੋ, ਜਿਹੜਾ ਨਾ ਭਾਈ ਸਾਹਿਬ ਬੋਲਦੇ ਆ, ਉਹਦੇ ਵਿੱਚ ਵੀ ਕੁਝ ਚੀਜ਼ਾਂ ਜਿਹੜੀਆਂ ਨੋਟ ਕਰਨ ਵਾਲੀਆਂ ਨੇ। ਉਹ ਕੀ ਹੈ? ਉਹ ਹੈ ਕਿ ਦੇਖੋ, ਜਿਹੜਾ ਮੇਨ ਵੱਡੀ ਸਮੱਸਿਆ ਨਾ ਡਿਕਟੇਟਰਸ਼ਿਪ ਵਾਲੀ ਰਹੀ ਹੈ। ਕਈ ਲੀਡਰ ਕਹਿੰਦੇ ਰਹੇ ਨੇ ਕਿ ਕੇਜਰੀਵਾਲ ਹੀ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਕੇਜਰੀਵਾਲ ਹੈ, ਤੇ ਇਹ ਕਦੇ ਕਾਂਗਰਸ ਵਿੱਚ ਵੀ ਕਿਹਾ ਜਾਂਦਾ ਸੀ ਵੀ ਇੰਦਰਾ ਹੀ ਇੰਡੀਆ ਹੀ ਹੋਏਗੀ। ਉਹ ਹੈ ਹੁਣ ਜਿਹੜੇ ਬੰਦੇ ਸਾਰੇ ਵਿਹਲੇ ਨਹੀਂ ਬੈਠੇ। ਧਰਮਵੀਰ ਗਾਂਧੀ ਨੇ ਆਪਣੇ MP ਦੇ ਦੌਰਾਨ ਸ਼ਾਨਦਾਰ ਕੰਮ ਕੀਤਾ। ਜਿਹੜਾ ਪ੍ਰਸ਼ਾਂਤ ਭੂਸ਼ਣ ਆ, ਉਹ ਮਨੁੱਖੀ ਅਧਿਕਾਰਾਂ ਦੇ ਕੇਸ ਲੜ ਰਿਹਾ। ਜੋਗਿੰਦਰ ਯਾਦਵ ਆ ਜਿਹੜਾ, ਉਹ ਆਪਣਾ ਕੰਮ ਠੀਕ ਕਰ ਰਿਹਾ। ਮੇਧਾ ਪਾਟਕਰ ਅਜੇ ਤੱਕ ਵੀ ਜਿਹੜਾ ਪੁਲਾਂ ਦੇ ਅੰਦੋਲਨ ਲਈ ਸੰਘਰਸ਼ ਕਰ ਰਹੀ ਹੈ। ਜ਼ਰੂਰੀ ਨਹੀਂ ਵੀ ਤੁਸੀਂ ਪੋਲੀਟੀਕਲ ਪਾਰਟੀ ਵਾਂਗੂ, ਸਾਰੇ ਬੰਦੇ ਜਿਹੜੇ ਗਏ ਨੇ, ਠੀਕ ਹੈ, ਸਿਆਸੀ ਗਰਜਾਂ ਲਈ ਵੀ ਤੁਹਾਡੀ ਪਾਰਟੀ ਨੂੰ ਛੱਡ ਕੇ ਗਏ ਨੇ, ਜਿਨ੍ਹਾਂ ਦੀ ਉਹਨਾਂ ਦੀ ਮਹੱਤਵਾਕਾਂਕਸ਼ਾਵਾਂ ਸੀ ਭਾਈ ਸਾਹਿਬ। ਪਰ ਜਿਹੜੇ ਬੰਦਿਆਂ ਦੇ ਮੈਂ ਨਾਂ ਗਿਣਾ ਰਿਹਾ, ਉਹ ਬੰਦੇ ਅੱਜ ਵੀ ਲੋਕਾਂ ਲਈ ਲੜ ਰਹੇ, ਉਹਨਾਂ ਨੂੰ ਤੁਸੀਂ ਸੰਭਾਲ ਨਹੀਂ ਸਕੇ, ਇਹ ਤੁਹਾਡੀ ਪ੍ਰੋਬਲਮ ਰਹੀ ਹੈ। ਤੇ ਪੰਜਾਬ ਦੇ ਵਿੱਚ ਤਾਂ ਜਿਹੜਾ ਹਾਲ ਸੀ ਉਹ ਸਾਰੀ ਉੱਥੇ ਤਾਂ ਇਹਨਾਂ ਦੀ ਆਪਣੀ ਲੜਾਈ ਸੀਗੀ ਵੀ ਉਹ ਵੀ ਬਹੁਤਾ ਟੁੱਕ ਕਿਹਨੇ ਖਾਣਾ ਹੈਗਾ ਵਾ, ਤੇ ਉਹ ਚੀਜ਼ ਨਾਲ ਮੈਂ ਐਗਰੀ ਹਾਂ। ਪਰ ਜਿਹੜੇ ਤੁਸੀਂ ਬੰਦੇ ਲਗਾਤਾਰ
ਉਹ ਤੁਸੀਂ ਜਿਹੜਾ ਬੁਲੰਦ ਨਹੀਂ ਕਰ ਸਕੇ, ਇਸੇ ਕਰਕੇ ਇੱਕ ਬੰਦਾ ਤੁਹਾਡਾ ਚੇਅਰ ਬਣ ਗਿਆ। ਲੋਕਪਾਲ ਦੀ ਗੱਲ ਕੀ ਹੈ ਤੁਹਾਨੂੰ ਸ਼ਾਇਦ ਪੂਰੀ ਨੌਲੇਜ ਨਹੀਂ ਹੈ, ਸਾਡੇ ਅੱਜ ਵੀ 14 ਬਿੱਲ ਸੈਂਟਰ ਗਵਰਨਮੈਂਟ ਕੋਲ ਪੈਂਡਿੰਗ ਪਏ ਨੇ, ਲੋਕਪਾਲ ਦਾ ਬਿੱਲ ਦਿੱਲੀ ਵਿਧਾਨ ਸਭਾ ਨੇ ਪਾਸ ਕਰਕੇ ਗ੍ਰਹਿ ਮੰਤਰਾਲੇ ਕੋਲ ਭੇਜਿਆ ਹੋਇਆ, ਯੂਨੀਅਨ ਹੋਮ ਮਿਨਿਸਟਰੀ ਕੋਲ, ਰਾਜਨਾਥ ਸਿੰਘ ਦੀ ਉਦੋਂ ਸਰ ਗ੍ਰਹਿ ਮੰਤਰੀ ਸੀ, ਹੁਣ ਅਮਿਤ ਸ਼ਾਹ ਨੇ ਹੁਣ ਦੇਖਦੇ ਆ ਉਹਨਾਂ ਦੇ ਦਿਨਾਂ ਦੇ ਵਿੱਚ ਪਾ ਕੇ ਭੇਜ ਦੇਣਗੇ ਪਾਰਟੀ ਦੇ ਅੰਦਰੂਨੀ ਲੋਕਤੰਤਰ ਨਹੀਂ, ਪਾਰਟੀ ਦੇ ਅੰਦਰੂਨੀ ਜਿਹੜਾ ਲੋਕਤੰਤਰ ਪੀਐਸਸੀ ਦੇ ਵਿੱਚ ਬੈਠ ਕੇ ਜਿਹੜੇ ਹੈਗੇ ਨੇ ਸਾਰੇ ਪੀਐਸਸੀ ਕੰਮ ਕਿੱਦਾਂ ਦੀ ਕਰਦੀ ਹੈ ਹਾਲੇ ਵੀ ਸਵਾਲ ਨੇ, ਚਲੋ ਜਦੋਂ ਸਵਾਲ ਕਰੀ ਨੇ ਸਵਾਲ ਹੈ ਵੀ ਨੇ ਕਿ ਆਣਗੇ ਵੀ ਜਾਨੀ, ਅਜੇ ਤੇ ਇੱਕ ਵਿਕਲਪ ਹੈਗਾ ਕਿ ਬਈ ਆਣੇ ਚਾਹੀਦੇ। ਬਹੁਤ ਬਹੁਤ ਧੰਨਵਾਦ ਸਨਵਰੀਆ ਸਾਹਿਬ, ਮਿੱਤਲ ਸਾਹਿਬ, ਗੌਰਸੀ ਸਾਹਿਬ, ਪ੍ਰੋਫੈਸਰ ਸਾਹਿਬ ਤੇ ਸ਼ਵਿੰਦਰ ਜੀ, ਸਾਰੇ ਦਾ ਸਵਾਲ ਬਹੁਤ ਸਾਰੇ ਸੀਗੇ, ਕੁਛ ਸਵਾਲਾਂ ਦੇ ਜਵਾਬ ਮਿਲ ਗਏ, ਕੁਛ ਸਵਾਲ ਅਜੇ ਵੀ ਉਹ ਕੁਸ਼ਚਨ ਮਾਰਕ ਦੇ ਨਾਲ ਸਵਾਲ ਹੀ ਹੈਗੇ, ਪਰ ਉਹ ਸਵਾਲਾਂ ਦਾ ਜਵਾਬ ਉਦੋਂ ਮਿਲੇਗਾ ਜਦੋਂ ਰੁੱਸੇ ਹੋਏ ਜਾਂ ਬਾਗੀ ਵਾਪਸੀ ਕਰਨਗੇ, ਉਦੋਂ ਤੱਕ ਸਿਰਫ ਇੱਕ ਉਮੀਦ, ਉਮੀਦ ਔਰ ਉਮੀਦ। ਇਜਾਜ਼ਤ ਦਿਓ, ਧੰਨਵਾਦ, ਸਤਿ ਸ਼੍ਰੀ ਅਕਾਲ।